सारे दर्शकों का बहुत बहुत स्वागत है। सारे अरविंद कौर की प्यार भरी सत श्री अकाल। मैं थोड़ा दसिया कि वी हैव अ वेरी इंपोर्टेंट गैसट एंड अज बड़िया इंपोर्टेंट गल्ला करनिया ने। सो थैंक यू सो मच प्रीत जी, यू आर हेयर ऑन माई शो। थैंक यू फॉर हैविंग मी। सत श्री अकाल सारे। मैं सारे दसदा कि बहुत सारे तुम शायद इन्हों पहले भी जानते हो गए। ये है अटर्नी प्रीत गिल and she already is doing a show on just Hindi. Yes, mera show hega back to basics, common sense law, har veerwar 7:30 baje assi karde hain. So please sare zarur don't miss that, just Hindi pe 725 channel de utte back to basics. So back it's like to basics. Common sense law. Yeah, so, yeah, see basically jede complicated questions hunde na legal bare, koi bhi cheez hoye jehdi taddi life te, real estate, bankruptcy, immigration, assi onu assi naal koi na koi guest nu leke aunne hai, koi experienced attorney, because ek vakil sara kuch nahi jaan sakda, right? And te assi koi thode thode oh jehde complicated law hunde na onu thoda ja na like easy simplify karke, so that tanu at least apne laws bare thoda ji pata hona chahida. Very important, yeah. I think क्योंकि असी सानू एक खवा जा रहा है, जब तक कोई चीज़ नहीं पता तब तक खवा रहा है, बट व्हेन इट्स नॉलेज इज पावर। राइट, नॉलेज इज पावर कि तुसी एटलीस्ट अपने आप में रिप्रेजेंट मे भी नहीं कर सकते, पर तुसी देख सकते कि इत्थे कोई इशू हैगा, लाइक आई मैं पता लगे दिस इज रॉन्ग, राइट, एंड दैट्स द फर्स्ट, यही द पहला स्टेप होता है, यू नो। बिल्कुल प्रीत, एंड मैं अपनी शो तो अक्सर कहनी है कि अपने तो वड्डा अपना वेलविशर या अटर्नी कोई नहीं हैगा, सो टू बी केयरफुल कि तुहाडे नाल ठीक हो रहा है, कोई यू नो लैप्सेस तो नहीं हैगे। आई थिंक दैट्स वेरी इंपॉर्टेंट। बट अज खास तौर पर आए ने कि जिन्ना तुसी सुनिया ही है कि आइस रेड्स पा रहे ने, या काफ़ी न्यूज़ दे विच पिछले यू नो वीक तो आ रहा है, एंड दैट इज़ कॉजिंग अ लॉट ऑफ पैनिक कंसर्न इन द कम्युनिटी। इवन इफ तुसी पर्टिकुलरली आप नहीं यू नो इफेक्टेड हो, पर कम्युनिटी डेफिनेटली इफेक्टेड है। सो वी रियली वॉन्ट टू नो अंडरस्टैंड दिस कि हो की रहा है। या सो प्रॉब्लम यही है कि किन्ने महीने लिए थ्रेट आ रहे हैं कि यू नो आइस रेड्स होनी है। आइस रेड्स की है बेसिकली जो इनफोर्समेंट जरा इमीग्रेशन इनफोर्समेंट जो करते हैं, राइट, उन्होंने स्पेशल डिपार्टमेंट होंगे। सो वह की करते हैं, उन्होंने जॉब आ कि जेडे इतने अनडॉक्यूमेंटेड आ या जिन्होंने अगे ऑर्डर डिपोटेशन ऑलरेडी लगा हुआ, उन्हें रिस्पोंसिबिलिटी हैगी आ कि वह तू फिर इधर अपने कंट्री वापस भेजन, या जेडे अनडॉक्यूमेंटेड उन्होंने अरैसट कर, सो वह जज के सामने जा सकते हैं, राइट। सो आइस ता हमेशा दी रही है। ICE, what does it stand for? Immigration Customs Enforcement, right? So it's yeah, so it department aa jivein tusi hun immigration court jaane aa, right? So ICE wale tanu prosecution karde aa, ਇਹ ਤਾਂ ਕਦੋਂ ਦਾ ਚੱਲ ਰਿਹਾ, ਇਹ ਕੁਛ ਨਵਾਂ ਨਹੀਂ ਗਾ। ਯੂ ਨੋ ਪਿਛਲੇ ਓਬਾਮਾ ਐਰਾ ਦੇ ਵੀ ਜਦੋਂ ਪ੍ਰੈਜ਼ੀਡੈਂਟ ਸੀਗਾ ਉਹਨੇ ਸਭ ਤੋਂ ਜ਼ਿਆਦਾ ਲੋਕ ਡਿਪੋਰਟ ਕੀਤੇ ਆ, ਰਾਈਟ। ਇਹ ਕੋਈ ਨਵਾਂ ਨਹੀਂ ਗਾ, ਪਰ ਆਪਾਂ ਥ੍ਰੈਟ ਜ਼ਿਆਦਾ ਹੁਣ ਇਹਦੇ ਬਾਰੇ ਸੁਣਦੇ ਹਾਂ, ਬਿਕੋਜ਼ ਜਿਹੜਾ ਆਪਣਾ ਹੁਣ ਕਰੰਟ ਪ੍ਰੈਜ਼ੀਡੈਂਟ ਆ ਉਹ ਹਮੇਸ਼ਾ ਮੀਡੀਆ ਵਿੱਚ ਐਵਰੀ ਟਾਈਮ ਤੁਸੀਂ ਕੁਛ ਦੇਖ ਲਓ ਉਹਨੇ ਕੁਛ ਕਹਿਣਾ। ਸੋ ਉਹਦਾ ਥ੍ਰੈਟ ਇਹ ਸੀਗਾ ਕਿ ਉਹਨਾਂ ਨੇ ਵੱਡੀਆਂ ਰੇਡ ਕਰਨੀਆਂ। ਸੋ ਆਈਸ ਰੇਡਸ ਤਾਂ ਹਮੇਸ਼ਾ ਹੁੰਦੀਆਂ, ਐਵਰੀ ਡੇ ਹੁੰਦੀਆਂ, ਰਾਈਟ, ਤੁਹਾਡੀ ਜੋਬ 'ਤੇ ਕਿਤੇ ਵੀ ਆ। ਪਰ ਖਾਸ ਤੌਰ 'ਤੇ ਜਿਹੜਾ ਪਿਛਲੇ ਵੀਕਸ ਤੋਂ ਜ਼ਿਆਦਾ ਮੀਡੀਆ 'ਚ ਆ ਰਿਹਾ ਹੈ, ਯਾ, ਉਹ ਕੀ ਹੈ? ਸੋ ਬੇਸਿਕਲੀ ਉਹ ਇੱਕ ਤਾਂ ਮੇਰੇ ਓਪੀਨੀਅਨ ਵਿੱਚ ਤੁਸੀਂ ਮੰਗੋ ਹੈਗਾ ਕਿ ਜਿਹੜੇ ਡੈਮੋਕ੍ਰੈਟਸ ਨੂੰ ਉਹ ਨੈਗੋਸ਼ੀਏਸ਼ਨਸ ਕਰ ਰਹੇ ਹਨ ਇਮੀਗ੍ਰੇਸ਼ਨ ਲਾਅ ਵਿੱਚ, ਉਹ ਬੇਸਿਕਲੀ ਇੱਕ ਸੋਰਟ ਆਫ ਅ ਥ੍ਰੈਟ ਹੈਗਾ ਕਿ ਅਸੀਂ ਆਹ ਕਰ ਸਕਦੇ ਹਾਂ, ਰਾਈਟ। ਪਰ ਇਹ ਹੋ ਵੀ ਰਿਹਾ ਤਾਂ ਨਹੀਂ, ਹੁਣੇ ਤੁਸੀਂ ਸੁਣ ਰਹੇ ਹਾਂ ਅਸੀਂ ਨਿਊਜ਼ ਦੇ ਉੱਤੇ ਦੇਖ ਰਹੇ ਹਾਂ ਕਿ ਕਿੱਥੇ ਕਿੱਥੇ ਆਈਸ ਰੇਡਸ ਹੋ ਰਹੇ ਆ, ਅਤੇ ਉਹ ਇਟ ਇਜ਼ ਹੈਪਨਿੰਗ। ਸੋ ਯੂ ਨੋ, ਪਰ ਇਹ ਦੇਖਣਾ ਲਾਈਕ ਉਹਨੂੰ ਮੋਨੀਟਰ ਕਰਨਾ ਪੈਣਾ ਹਾਲੇ ਸਿਚੁਏਸ਼ਨ ਨੂੰ। ਸੋ ਆਈ ਐਮ ਵੀ ਆਲਸੋ ਕੰਸਰਨਡ, ਔਰ ਪਲੀਜ਼ ਸਾਰੇ ਜ਼ਰੂਰ ਕਾਲ ਕਰ ਸਕਦੇ ਹੋ, ਕੋਈ ਵੀ ਕੁਐਸਚਨ ਤੁਹਾਡੇ ਮਨ 'ਚ ਆ ਰਿਹਾ। ਆਈ ਵੁੱਡ ਡੈਫੀਨੇਟਲੀ ਸੇ ਪ੍ਰੀਤ ਕਿ ਕਈ ਵਾਰੀ ਮੈਨੂੰ ਲੱਗਦਾ ਕਿ ਮੇਰੇ ਵਾਸਤੇ ਨਹੀਂ ਹੈ, ਪਰ ਮੈਨੂੰ ਲੱਗਦਾ ਇਹ ਕੁਐਸਚਨ ਮੇਰੇ ਦਿਮਾਗ 'ਚ ਆ ਰਿਹਾ, ਅਤੇ ਆਈ ਵੁੱਡ ਸੇ ਕਿ ਯੂ ਸ਼ੁੱਡ ਆਸਕ, ਸੋ ਦੈਟ ਜਿਹੜੇ ਨਹੀਂ ਪੁੱਛ ਰਹੇ ਉਹਨਾਂ ਦਾ ਫਾਇਦਾ ਹੋਏ। ਸੋ ਕਮਿੰਗ ਬੈਕ ਟੂ ਵਟ ਵੀ ਵਰ ਸੇਇੰਗ, ਜੇ ਤੁਸੀਂ ਆਈਸ ਦੇ ਬਾਰੇ ਤੁਸੀਂ ਇੰਨੀਆਂ ਗੱਲ ਤੁਸੀਂ ਦੱਸ ਰਹੇ ਹੋ ਕਿ ਯੂ ਨੋ ਦਿਸ ਇਜ਼ ਵਟ ਦੇਅਰ ਰੋਲ ਇਜ਼, ਪਰ ਸਾਡੀ ਪੰਜਾਬੀ ਕਮਿਊਨਿਟੀ, ਇੰਡੀਅਨ ਕਮਿਊਨਿਟੀ ਕਿੰਨਾ ਕੁ ਕੰਸਰਨ ਹੋਣਾ ਚਾਹੀਦਾ? ਸੋ ਮੈਂ ਹਮੇਸ਼ਾ ਕਹਿੰਦੀ ਟਾਰਗੇਟ ਵਗੈਰਾ ਜਿਸ ਤਰ੍ਹਾਂ, ਰਾਈਟ ਰਾਈਟ। ਸੋ ਹੁਣ ਜਿਹੜਾ ਸੁਣ ਰਿਹਾ ਕਿ ਜਿਹੜੇ ਰਾਈਟ ਨਾਓ ਜਿਹੜੀ ਤੁਸੀਂ ਨਿਊਜ਼ ਵਿੱਚ ਸੁਣ ਰਹੇ ਜਿਹੜੀ ਆਈਸ ਰੇਡਸ ਆ, ਉਹ ਜ਼ਿਆਦਾ ਟਾਰਗੇਟਡ ਆ ਜਿਹੜੇ ਲੋਕ ਆ ਰਹੇ ਆ ਸਾਊਥ ਅਮੈਰੀਕਨ ਕੰਟਰੀਜ਼ ਤੋਂ, ਰਾਈਟ, ਉਹਨਾਂ ਦਾ। ਪਰ ਇਹ ਆਪਾਂ ਸੁਣ ਰਹੇ ਹਾਂ, ਪਰ ਹਮੇਸ਼ਾ ਮੈਂ ਕਹਿੰਦੀ ਹਾਂ ਕਿ ਜੇ ਤੁਹਾਡੇ ਕੋਲ ਡਿਪੋਰਟੇਸ਼ਨ ਦਾ ਆਰਡਰ ਲੱਗਾ ਹੋਇਆ ਜਾਂ ਤੁਸੀਂ ਇੱਥੇ ਅਨਡਾਕੂਮੈਂਟਡ ਹੈਗੇ, ਇਟ ਡਜ਼ਨਟ ਮੈਟਰ ਤੁਸੀਂ ਕਿੱਥੋਂ ਆਏ ਆ, ਰਾਈਟ, ਉਹ ਹਮੇਸ਼ਾ ਤੁਹਾਡੀ ਤੁਸੀਂ ਕੋਈ ਨਾ ਕੋਈ ਲਿਸਟ 'ਤੇ ਤਾਂ ਹੈਗੇ ਆ, ਰਾਈਟ। ਪਰ ਰਾਈਟ ਨਾਓ ਜਿਵੇਂ ਸੁਣ ਰਹੇ ਹਾਂ ਜਿਹੜੇ ਰਿਪੋਰਟਸ ਆ ਰਹੀਆਂ ਉਹ ਸਾਊਥ ਅਮੈਰੀਕਨ ਕੰਟਰੀਜ਼ ਨੂੰ ਟਾਰਗੇਟ ਕਰ ਰਹੇ ਆ, ਬਿਕੋਜ਼ ਉਹ ਸਾਊਥ ਅਮੈਰੀਕਨ ਕੰਟਰੀਜ਼ ਸਿੰਸ ਪਿਛਲੇ ਫਾਲ ਤੋਂ ਬਹੁਤ ਸਾਰੇ ਲੋਕ ਆ ਰਹੇ ਆ। ਸੋ ਸੋ ਫਾਰ ਦੈਟਸ
ਦੈਟਸ ਇਹੀ ਗੱਲ ਸੁਣ ਰਹੇ ਅਸੀਂ ਆਈ ਮੀਨ ਗੁੱਡ ਟੂ ਨੋ ਦਿਸ ਕਿ ਥੋੜ੍ਹਾ ਪੈਨਿਕ ਹੋਣ ਦੀ ਲੋੜ ਨਹੀਂ ਪਰ ਅਵੇਅਰ ਹੋਣ ਦੀ ਬਹੁਤ ਲੋੜ ਹੈ ਰਾਈਟ ਸਤਰਕ ਹੋਣ ਦੀ ਲੋੜ ਹੈ ਕਿ ਯੂ ਨੋ ਰਾਈਟ ਐਂਡ ਅਵੇਅਰ ਤੋਂ ਬਾਅਦ ਆਪਣੇ ਲੀਗਲ ਜਿਹੜੇ ਰਾਈਟਸ ਹਨ ਉਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਬਿਕੋਜ਼ ਤੁਹਾਨੂੰ ਪਤਾ ਲੱਗੇ ਕਿ ਕਿਹੜੀ ਸਿਚੁਏਸ਼ਨ ਵਿੱਚ ਕੀ ਕਰਨਾ ਜੀ ਉਹ ਤੁਹਾਨੂੰ ਪਾਵਰ ਦੇਗਾ ਸੋ ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਕਰਨ ਵਾਲੀਆਂ ਪੁੱਛਣ ਵਾਲੀਆਂ ਇਹਨਾਂ ਨੂੰ ਕਿ ਪ੍ਰੀਤ ਹੋਰ ਜਿਹੜਾ ਦੱਸੋ ਕਿ ਸਾਨੂੰ ਐਟਲੀਸਟ ਆਪਣਾ ਰਾਈਟ ਹੈ ਪਤਾ ਹੋਣਾ ਇਫ ਆਈ ਐਮ ਅਨਡਾਕੂਮੈਂਟਡ ਵਟ ਸ਼ੁੱਡ ਆਈ ਰੀਅਲੀ ਨੋ ਕਿ ਜਿਵੇਂ ਮੈਨੂੰ ਜੋ ਸੁਣ ਰਹੇ ਆ ਰਿਹਾ ਕਿ ਨੋਕ ਔਨ ਦਾ ਡੋਰ ਯੂ ਨੋ ਐਨੀ ਟਾਈਮ ਆਫ ਦਾ ਡੇ ਮਿਡਨਾਈਟ ਜਾ ਰਹੇ ਹੈ ਉਠਾ ਰਹੇ ਹੈ ਸੋ ਉਸ ਵੇਲੇ ਤੁਸੀਂ ਕੀ ਕਰੋਗੇ ਕਿ ਤੁਸੀਂ ਸੋ ਤਾਂ ਪਹਿਲੀ ਚੀਜ਼ ਜਿਹੜੀ ਇਹ ਆ ਕਿ ਇਹ ਜੇ ਤੁਸੀਂ ਯੂ ਐਸ ਸਿਟੀਜ਼ਨ ਨਹੀਂ ਗਏ ਨਾ ਈਵਨ ਜੇ ਤੁਸੀਂ ਗ੍ਰੀਨ ਕਾਰਡ ਹੋਲਡਰ ਹੋ ਇੱਥੇ ਜਾਂ ਤੁਸੀਂ ਕੋਈ ਹੋਰ ਵੀਜ਼ੇ 'ਤੇ ਵੀ ਆਏ ਹੋਏ ਨਾ ਉਹਨਾਂ ਲਈ ਵੀ ਥੋੜ੍ਹਾ ਜਿਹਾ ਇਹ ਜ਼ਰੂਰੀ ਜਾਣਨਾ ਕਿ ਤੁਸੀਂ ਆਪਣੇ ਪੇਪਰ ਹਮੇਸ਼ਾ ਆਪਣੇ ਕੋਲ ਰੱਖਣੇ ਤੁਹਾਨੂੰ ਚਾਹੀਦੇ ਆ ਰਾਈਟ ਕਿਉਂਕਿ ਜੇ ਤੁਸੀਂ ਯੂ ਐਸ ਸਿਟੀਜ਼ਨ ਦੈਨ ਤੁਹਾਨੂੰ ਆਪਣੀ ਸਿਟੀਜ਼ਨਸ਼ਿਪ ਨਹੀਂ ਨਾਲ ਕੈਰੀ ਕਰਨੀ ਪੈਂਦੀ ਪਰ ਜਿਹੜੇ ਲੋਕ ਜਿਹੜੇ ਵਾਚ ਕਰੇ ਤੁਹਾਨੂੰ ਪਤਾ ਕਿ ਤੁਹਾਨੂੰ ਗ੍ਰੀਨ ਕਾਰਡ ਮਿਲਦਾ ਉਹਦੇ ਵਿੱਚ ਤੁਹਾਡੇ ਵਕੀਲ ਨੇ ਤੁਹਾਨੂੰ ਦੱਸਣਾ ਕਿ ਇਹ ਗ੍ਰੀਨ ਕਾਰਡ ਤੁਸੀਂ ਹਮੇਸ਼ਾ ਆਪਣੇ ਕੋਲ ਰੱਖਣਾ ਇਹ ਤੁਹਾਡੀ ਡਿਊਟੀ ਆ ਰਾਈਟ ਸੋ ਜੇ ਤੁਸੀਂ ਬਾਹਰ ਤੁਰੇ ਜਾ ਰਹੇ ਹਾਂ ਅਤੇ ਤੁਹਾਨੂੰ ਪੁੱਛ ਰਹੇ ਆ ਕਿ ਤੁਹਾਡੀ ਆਈਡੈਂਟੀਫਿਕੇਸ਼ਨ ਕੀ ਹੈ ਤੁਹਾਡੇ ਕੋਲ ਗ੍ਰੀਨ ਕਾਰਡ ਹੈ ਨਹੀਂ ਗਾ ਤੁਹਾਡੇ ਨਾਲ ਇਹ ਵੀ ਇਸ਼ੂ ਹੋ ਸਕਦੀ ਆ ਰਾਈਟ ਪਰ ਜਿਹੜੇ ਜਿਹੜੀ ਆਈਸ ਰੇਟਸ ਆ ਉਹਨਾਂ 'ਤੇ ਨਹੀਂ ਇਫੈਕਟ ਕਰਦੀ ਰਾਈਟ ਬਟ ਫਿਰ ਵੀ ਕੋਈ ਵੀ ਤੁਸੀਂ ਵਿਊਰ ਜਿਹੜੇ ਵੇਖ ਰਹੇ ਆ ਉਹ ਦੇਖ ਸਕਦੇ ਕਿ ਮੇ ਬੀ ਕੋਈ ਫੈਮਿਲੀ ਕੋਈ ਗੁਆਂਢੀ ਕੋਈ ਨੇਬਰ ਯੂ ਨੋ ਦੇ ਆਰ ਗੋਇੰਗ ਥਰੂ ਇਟ ਸੋ ਜਿਹੜੇ ਰਾਈਟਸ ਤੁਹਾਡੇ ਹੁੰਦੇ ਆ ਉਹ ਡਿਪੈਂਡ ਕਰਦਾ ਕਿ ਤੁਸੀਂ ਕਿੱਥੇ ਆ ਰਾਈਟ ਤੁਸੀਂ ਕਦੇ ਘਰ ਵਿੱਚ ਆਪਣੇ ਜੋਬ 'ਤੇ ਆ ਤੁਸੀਂ ਸੜਕ 'ਤੇ ਬਾਹਰ ਜਾ ਰਹੇ ਆ ਤੁਸੀਂ ਗੁਰਦੁਆਰੇ ਵਿੱਚ ਆ ਇਹ ਰੀਅਲੀ ਰੀਅਲੀ ਡਿਪੈਂਡਸ ਤੁਹਾਡੇ ਰਾਈਟਸ ਉਹ ਚੇਂਜ ਹੁੰਦੇ ਰਹਿੰਦੇ ਆ ਰੀਅਲੀ ਓ ਮਾਈ ਗੋਡ ਦੈਟਸ ਇੰਟਰਸਟਿੰਗ ਥਿੰਗ ਟੂ ਨੋ ਐਂਡ ਮੈਨੂੰ ਲੱਗਦਾ ਕਿ ਜ਼ਰੂਰ ਇਹ ਸਾਰੀਆਂ ਬ੍ਰੇਕਡਾਊਨ ਕਰਕੇ ਪ੍ਰੀਤ ਅੱਜ ਸਾਨੂੰ ਜ਼ਰੂਰ ਦੱਸੇਗੀ ਐਂਡ ਤੁਸੀਂ ਵੀ ਨੋਟ ਕਰ ਲਓ ਕੋਈ ਵੀ ਫਰੈਂਡਸ ਐਂਡ ਫੈਮਿਲੀ ਨੂੰ ਕਦੀ ਕੰਮ ਆ ਸਕਦੀ ਹੈ ਇਨਫੋਰਮੇਸ਼ਨ ਇੰਜ ਕਰਦੇ ਹਾਂ ਛੋਟੀ ਜਿਹੀ ਲੈ ਲੈਂਦੇ ਹਾਂ ਬ੍ਰੇਕ ਫਿਰ ਵਾਪਸ ਹਾਜ਼ਰ ਹਨ ਵੈਲਕਮ ਬੈਕ ਸਾਰਿਆਂ ਦਾ ਫਿਰ ਸਵਾਗਤ ਹੈ ਔਰ ਬਹੁਤ ਬਹੁਤ ਸਵਾਗਤ ਹੈ ਪ੍ਰੀਤ ਤੁਹਾਡਾ ਸਾਡੇ ਸ਼ੋਅ ਦੇ ਉੱਤੇ ਐਂਡ ਇੰਨੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਲੈ ਕੇ ਆਇਓ ਐਂਡ ਆਈ ਐਮ ਸ਼ੋਰ ਕਿ ਬੜੇ ਵਿਊਜ਼ ਤੁਹਾਨੂੰ ਫਿਰ ਯੂ ਨੋ ਕੰਟੀਨਿਊ ਕਰਨਗੇ ਵਾਚ ਕਰਨ ਨਾਲ ਹਿੰਦੀ 'ਤੇ ਵੀ ਬਿਕੋਜ਼ ਹਿੰਦੀ ਸਭ ਸਮਝਦੇ ਨੇ ਐਂਡ ਜੀ ਅਸੀਂ ਗੱਲ ਕਰ ਰਹੇ ਸੀ ਰਾਈਟਸ ਦੀ ਐਂਡ ਡਿਫਰੈਂਟ ਜਗ੍ਹਾ 'ਤੇ ਤੁਸੀਂ ਕਹਿ ਰਹੇ ਸੀ ਡਿਫਰੈਂਟ ਰਾਈਟਸ ਆ ਵਿਚ ਇਜ਼ ਇੰਟਰਸਟਿੰਗ ਟੂ ਮੀ ਆਈ ਡਿਡਨਟ ਨੋ ਦੈਟ ਸੋ ਦੱਸੋ ਕਿਸ ਤਰ੍ਹਾਂ ਮਤਲਬ ਘਰ ਦੇ ਵਿੱਚ ਹੋਰ ਰਾਈਟ ਹੈ ਉਹ ਬਿਕੋਜ਼ ਐਂਡ ਆਫ ਦ ਡੇ ਆਪਾਂ ਭੁੱਲ ਜਾਂਦੇ ਕਿ ਇੱਥੇ ਅਮੈਰੀਕਾ ਵਿੱਚ ਯੂ ਐਸ ਕੋਨਸਟੀਟਿਊਸ਼ਨ ਆ ਰਾਈਟ ਉਹ ਜਿਹੜੀ ਯੂ ਐਸ ਕੋਨਸਟੀਟਿਊਸ਼ਨ ਆ ਉਹ ਨਹੀਂ ਵੇਂਦੀ ਕਿ ਤੁਸੀਂ ਸਿਟੀਜ਼ਨ ਆ ਤੁਸੀਂ ਯੂ ਨੋ ਤੁਹਾਡੇ ਕੋਲ ਡਾਕੂਮੈਂਟ ਔਰ ਡਿਪੋਰਟੇਸ਼ਨ ਔਰਡਰ ਲੱਗਾ ਹੋਇਆ ਕੁਛ ਵੀ ਨਹੀਂ ਆ ਜੇ ਤੁਸੀਂ ਅਮੈਰੀਕਾ ਵਿੱਚ ਆ ਤੁਹਾਡੇ ਕਈ ਜਿਹੜੇ ਕੋਨਸਟੀਟਿਊਸ਼ਨਲ ਪ੍ਰੋਟੈਕਸ਼ਨਸ ਹੈਗੀਆਂ ਉਹ ਕਦੇ ਨਹੀਂ ਕਿਤੇ ਜਾ ਸਕਦੀਆਂ ਠੀਕ ਹੈ ਨਾ ਤੁਸੀਂ ਬਹੁਤ ਇੰਪੋਰਟੈਂਟ ਹੈ ਵੈਰੀ ਇੰਪੋਰਟੈਂਟ ਯੈਸ ਓਕੇ ਕਿ ਮਤਲਬ ਇਵਨ ਇਫ ਯੂ ਆਰ ਨਾਟ ਸਿਟੀਜ਼ਨ ਇਵਨ ਇਫ ਯੂ ਹੈਵ ਨੋ ਪੇਪਰਸ ਤੁਹਾਡੇ ਕਈ ਹੱਕ ਜਿਹੜੇ ਆ ਸੇਮ ਹੈ ਐਜ਼ ਯੂ ਹੈਵ as citizens would right have. right that's what you so, mean so yeah main basic jane ki var simple jane ko ki time constraint hunda par je tusi simple google search karo tusi kare baithe apne bachchan nu vi ko google search karo right tusi dekh sakde ha ki apne kinne because hun jide ice raids ho rahe da kinne different unhone chart banaye ve ha ki tusi apne rights know karo ha na ki karna hai situation vich unhone actually card banaye ve cut out karke na tusi apne wallet vich cards keh rahe ho ki wallet rakh sakde ki koi vi jidi situation hoye tanu pata lag jaye apna ki hai par basic jide rights hai paave tusi kithe vi ha kare ਜਾਂ ਤੁਸੀਂ ਬਾਹਰ ਆ ਇੱਕ ਤਾਂ ਤੁਹਾਡਾ ਹੈਗਾ ਕਿ ਤੁਹਾਡਾ ਰਾਈਟ ਟੂ ਰਿਮੇਨ ਸਾਇਲੈਂਟ ਰਾਈਟ ਜਿਹੜਾ ਤੁਸੀਂ ਜੇ ਨਹੀਂ ਬੋਲਣਾ ਆਪਣਾ ਨਾਮ ਦੱਸ ਸਕਦੇ ਹਾਂ ਹੈ ਨਾ ਪਰ ਉਸ ਤੋਂ ਬਾਅਦ ਜੇ ਤੁਸੀਂ ਕਹੋ ਕਿ ਮੇਰੀ ਇਹ ਰਿਕੁਐਸਟ ਆ ਕਿ ਮੈਂ ਕੁਛ ਨਹੀਂ ਕਹਿਣਾ ਹੈ ਨਾ ਉਹ ਤੁਹਾਨੂੰ ਗਾਂਹ ਬਾਦਰ ਨਹੀਂ ਕਰ ਸਕਦੇ ਬਿਕੋਜ਼ ਰਿਮੈਂਬਰ ਜੋ ਵੀ ਤੁਸੀਂ ਆਫਿਸਰ ਨੂੰ ਕਹਿ ਰਹੇ ਹਾਂ ਉਹ ਤੁਹਾਡੇ ਗਾਂ ਉਹਨਾਂ ਦੇ ਖਿਲਾਫ ਉਹਨਾਂ ਨੇ ਤੁਹਾਡੇ ਵਰਤ ਲੈਣਾ ਕਈ ਵਾਰ ਆਪਾਂ ਹੁਣ ਪੈਨਿਕ ਹੋ ਜਾਂਦੇ ਆਈ ਮੀਨ ਮੈਂ ਜੇ ਕੋਈ ਡਰਾਈਵ ਕਰ ਰਹੀ ਹਾਂ ਅਤੇ ਮੈਨੂੰ ਕੋਈ ਪਿੱਛੇ ਪੁਲਿਸ ਵਾਲਾ ਰੋਕ ਲਏ ਤੁਸੀਂ ਡਰ ਜਾਂਦੇ ਆ ਰਾਈਟ ਸੋ ਤੁਹਾਡੇ ਮੂੰਹ 'ਚੋਂ ਪਤਾ ਨਹੀਂ ਕੀ ਨਿਕਲ ਸਕਦਾ ਸੋ ਹਮੇਸ਼ਾ ਆਪਣੇ ਦਿਮਾਗ ਵਿੱਚ ਰਹੋ ਕਿ ਤੁਸੀਂ ਆਫਿਸਰ ਨੂੰ ਕਹੋ ਆਈ ਹੈਵ ਦ ਰਾਈਟ ਟੂ ਰਿਮੇਨ ਸਾਇਲੈਂਟ ਮੈਂ ਸਾਇਲੈਂਟ ਰਹਿਣਾ ਇਹਦਾ ਇਹ ਨਹੀਂ ਮਤਲਬ ਕਿ ਉਹਨਾਂ ਨੇ ਫਿਰ ਵੀ ਇੱਕਦਮ ਹਟ ਜਾਣਾ ਉਹ ਫਿਰ ਵੀ ਤੁਹਾਨੂੰ ਕੁਐਸਚਨ ਪੁੱਛ ਸਕਦੇ ਆ ਪਰ ਜੇ ਤੁਸੀਂ ਕੰਟੀਨਿਊਸਲੀ ਕਹੋ ਕਿ ਮੈਂ ਆਈ ਹੈਵ ਦ ਰਾਈਟ ਟੂ ਰਿਮੇਨ ਸਾਇਲੈਂਟ ਤੁਸੀਂ ਕਿਤੇ ਵੀ ਹੋ ਉਹ ਤੁਹਾਨੂੰ ਫਿਰ ਕੁਐਸਚਨ ਤੁਹਾਨੂੰ ਆਨਸਰ ਕਰਨ ਦੀ ਲੋੜ ਨਹੀਂ ਸੋ ਮੈਨੂੰ ਚੁੱਪ ਹੋ ਰਹਿਣ ਦਾ ਹੱਕ ਹੈ ਹੱਕ ਹੈ ਯੈਸ ਸੋ ਮਤਲਬ ਕੋਈ ਜਵਾਬ ਨਾ ਦੇਣ ਦਾ ਹੱਕ ਹੈ ਹੱਕ ਹੈ ਯੈਸ ਸੋ ਯਾ ਤਾਂ ਤੁਸੀਂ ਆਈ ਆਲਸੋ ਆਈਡੀ ਦੇਣ ਨਾਲ ਵੀ ਤੁਹਾਡਾ ਹੱਕ ਹੈ ਕਿ ਤੁਸੀਂ ਜ਼ਰੂਰੀ ਨਹੀਂ ਉਹਨਾਂ ਨੂੰ ਆਈਡੀ ਦਿਖਾਉਣੀ ਆ ਪਰ ਜੇ ਲੈਟਸ ਲੈਟਸ ਸੇ ਫੋਰ ਐਗਜ਼ਾਮਪਲ ਮੈਨੂੰ ਰੋਕਿਆ ਜਾਂਦਾ ਪਰ ਮੈਂ ਕਹਾਂ ਕਿ ਮੈਂ ਤੁਹਾਨੂੰ ਆਈਡੀ ਨਹੀਂ ਦਿਖਾਉਣੀ ਉਹਨੇ ਮੈਨੂੰ ਰਸਤਾ ਕਰ ਲੈਣਾ ਪਰ ਗਾਂ ਸੋਰਟ ਆਊਟ ਹੋ ਜੂਗਾ ਰਾਈਟ ਸੋ ਤੁਸੀਂ ਤੁਹਾਡਾ ਰਾਈਟ ਹੈਗਾ ਤੁਹਾਨੂੰ ਕੋਈ ਆਨਸਰ ਕਰਨ ਦੀ ਲੋੜ ਨਹੀਂ ਗੀ
ਤੇ ਤੁਹਾਨੂੰ ਰਾਈਟ ਹੈਗਾ ਕਿ ਤੁਹਾਨੂੰ ਕੋਈ ਡਾਕੂਮੈਂਟ ਦਿਖਾਉਣ ਦੀ ਲੋੜ ਨਹੀਂ ਗੀ ਰਾਈਟ ਪਰ ਮੈਂ ਇਹ ਕਹਿੰਦੀ ਹੁੰਦੀ ਕਿ ਤੁਸੀਂ ਇਹ ਗੱਲ ਜ਼ਰੂਰੀ ਰੱਖਣੀ ਆ ਕਿਉਂਕਿ ਤੁਹਾਡਾ ਓਬਲੀਗੇਸ਼ਨ ਹੈ ਕਿ ਤੁਸੀਂ ਝੂਠ ਨਹੀਂ ਬੋਲਣਾ ਕੋਈ ਕਈ ਲੋਕ ਡਰ ਕੇ ਕੁਛ ਝੂਠ ਬੋਲ ਦਿੰਦੇ ਅਤੇ ਉਹ ਉਹਨਾਂ ਦੇ ਖਿਲਾਫ ਈਵਨ ਵਰਸ ਹੋ ਜਾਣਾ ਬਿਕੋਜ਼ ਰਾਈਟ ਨਾਓ ਲੈਸੇ ਤੁਸੀਂ ਕਿਤੇ ਵੀ ਆ ਹਾਲੇ ਤੁਹਾਡਾ ਵਕੀਲ ਇਨਵੋਲਵ ਨਹੀਂ ਹੋਇਆ ਰਾਈਟ ਤੁਸੀਂ ਤੁਹਾਨੂੰ ਆਫਿਸਰ ਨੇ ਰੋਕ ਲਿਆ ਤੁਹਾਨੂੰ ਫੜ ਕੇ ਲੈ ਕੇ ਜਾ ਰਹੇ ਆ ਜਿੰਨਾ ਚਿਕਰ ਵਕੀਲ ਆਉਣਾ ਤੁਸੀਂ ਕਿੰਨੀ ਓਪਰਚੁਨਿਟੀਜ਼ ਹੁੰਦੀਆਂ ਕਿ ਤੁਸੀਂ ਆਪਣਾ ਕੇਸ ਖਰਾਬ ਕਰਕੇ ਬਹਿ ਕੇ ਕਰ ਸਕਦੇ ਹਾਂ ਰਾਈਟ ਸੋ ਰਾਈਟ ਟੂ ਰਿਮੇਨ ਸਾਇਲੈਂਟ ਇਜ਼ ਅ ਕੰਸਟੀਟਿਊਸ਼ਨਲ ਰਾਈਟ ਸਾਰਿਆਂ ਨੂੰ ਇਨ ਦੀ ਯੂਨਾਈਟਿਡ ਸਟੇਟਸ ਇਹ ਹੈਗਾ ਰਾਈਟ ਅੱਛਾ ਦੂਸਰਾ ਹੈਗਾ ਰਾਈਟ ਟੂ ਐਨ ਅਟਰਨੀ ਵਕੀਲ ਰਾਈਟ ਤੁਸੀਂ ਕਹੋ ਕਿ ਮੈਂ ਕੁਛ ਨਹੀਂ ਕਹਿਣਾ ਜਿੰਨਾ ਚਿਕਰ ਮੇਰਾ ਵਕੀਲ ਇੱਥੇ ਹਾਜ਼ਰ ਨਹੀਂ ਆ ਠੀਕ ਆ ਨਾ ਤੇ ਤੀਸਰੀ ਗੱਲ ਜਿਹੜੀ ਆ ਨੋ ਮੈਟਰ ਕੋਈ ਵੀ ਸਰਕਮਸਟੈਂਸ ਤੁਸੀਂ ਕਿੱਥੇ ਵੀ ਵਕੀਲ ਤੁਹਾਨੂੰ ਤੁਹਾਡੇ ਵਕੀਲ ਨੂੰ ਬੁਲਾਣਗੇ ਕਿ ਤੁਹਾਨੂੰ ਪ੍ਰੋਵਾਈਡ ਕਰਨਗੇ ਵਕੀਲ ਸੋ ਇਟ ਡਿਪੈਂਡ ਕਰਦਾ ਓਕੇ ਬਿਕੋਜ਼ ਇਨ ਇਮੀਗ੍ਰੇਸ਼ਨ ਕੋਰਟ ਵਿੱਚ ਜੇ ਤੁਸੀਂ ਇਮੀਗ੍ਰੇਸ਼ਨ ਕੋਰਟ ਦੇ ਸਾਹਮਣੇ ਜਾ ਰਹੇ ਆ ਤੁਹਾਨੂੰ ਕੋਈ ਰਾਈਟ ਹੈ ਨਹੀਂਗਾ ਕਿ ਤੁਹਾਨੂੰ ਵਕੀਲ ਉਹਨੂੰ ਦੇਣਗੇ ਰਾਈਟ ਹਾਊਐਵਰ ਉੱਥੇ ਇੱਥੇ ਆਪਣੇ ਕੋਲ ਇੰਨੇ ਆਰਗਨਾਈਜੇਸ਼ਨਸ ਹੈਗੀਆਂ ਜਿਹੜੀਆਂ ਫ੍ਰੀ ਚ ਕਰਦੀਆਂ ਰਾਈਟ ਪ੍ਰੋਬੋਨੋਸ ਐਂਡ ਪਰ ਜੇ ਤੁਸੀਂ ਪੁਲਿਸ ਨਾਲ ਫੜੇ ਹੋਏ ਤੇ ਕੋਈ ਹੋਰ ਕੋਈ ਮੈਟਰ ਹੈਗਾ ਫਿਰ ਤੁਹਾਡੇ ਕੋਲ ਪਬਲਿਕ ਡਿਫੈਂਡਰ ਤੁਹਾਨੂੰ ਮਿਲ ਸਕਦਾ ਹਾਂ ਐਂਡ ਇਹਦੇ ਕਰਕੇ ਰੀਅਲੀ ਕੁਇਕਲੀ ਜੇ ਤਾਂ ਹੀ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡਾ ਵਕੀਲ ਕੌਣ ਆ ਜਾਂ ਤੁਸੀਂ ਕਹਿ ਸਕਦੇ ਮੈਂ ਆਪਣੀ ਫੈਮਿਲੀ ਨਾਲ ਗੱਲ ਕਰਨੀ ਆ ਅਤੇ ਮੈਨੂੰ ਵਕੀਲ ਦੀ ਲੋੜ ਆ ਸੋ ਇਹਦਾ ਮਤਲਬ ਤੁਹਾਡੇ ਦਿਮਾਗ ਦੇ ਵਿੱਚ ਉਹ ਵਕੀਲ ਦਾ ਨਾਮ ਨੰਬਰ ਕੁਛ ਹਰ ਵੇਲੇ ਰੈਡੀ ਹੋਣਾ ਚਾਹੀਦਾ ਰੈਡੀ ਹੋਣਾ ਚਾਹੀਦਾ ਡੈਫੀਨਟਲੀ ਜੀ ਜੀ ਸੋ ਉਹ ਵੀ ਸਾਨੂੰ ਦੱਸੋ ਪ੍ਰੀਤ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਡਿਫਰੈਂਟ ਸਿਚੁਏਸ਼ਨਸ ਦੇ ਡਿਫਰੈਂਟ ਰਾਈਟਸ ਸੋ ਉਹਦੇ ਵਿੱਚ ਡਿਪੈਂਡ ਕਰ ਤੁਸੀਂ ਘਰੇ ਆ ਜਾਂ ਤੁਸੀਂ ਬਾਹਰ ਆ ਬਿਕੋਜ਼ ਕਾਨਸਟੀਟਿਊਸ਼ਨ ਡਿਫਰੈਂਟ ਡਿਫਰੈਂਟ ਚੀਜ਼ਾਂ ਪ੍ਰੋਟੈਕਟ ਕਰਦੀ ਸੋ ਲੈਸੇ ਤੁਸੀਂ ਘਰੇ ਆ ਓਕੇ ਜੇ ਤੁਸੀਂ ਆਪਣੇ ਘਰੇ ਆ ਅਤੇ ਕੋਈ ਨੌਕ ਕਰ ਰਿਹਾ ਹੈ ਨਾ ਤੁਹਾਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ ਅੱਛਾ ਤੁਸੀਂ ਜਾਂ ਜੇ ਤੁਸੀਂ ਨਾਈਸ ਹਾਂ ਹੈ ਨਾ ਤੁਸੀਂ ਕਹਿ ਸਕਦੇ ਆ ਹੂ ਇਜ਼ ਦਿਸ ਅਤੇ ਉਹ ਕਹਿਣ ਲੈਟਸ ਸੇ ਮੈਂ ਸੌ ਐਂਡ ਸੌ ਬੰਦੇ ਨੂੰ ਲੱਭ ਰਿਹਾ ਤੁਹਾਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ ਅੱਛਾ ਤੁਸੀਂ ਬਸ ਕਹਿ ਦਿਓ ਕਿ ਆਪਣਾ ਤੁਸੀਂ ਕਾਰਡ ਡੋਰ 'ਤੇ ਛੱਡ ਦਿਓ ਅਤੇ ਤੁਹਾਨੂੰ ਅਸੀਂ ਫੋਨ ਕਰ ਦਾਂਗੇ ਉਹ ਕਿਉਂਕਿ ਉਹਨਾਂ ਦਾ ਹੁੰਦਾ ਕਿ ਤੁਹਾਡੇ ਨਾਲ ਗੱਲ ਕਰਨ ਹੈ ਨਾ ਕੁਛ ਵੀ ਕਹਿਣ ਇਹ ਵੀ ਨਹੀਂ ਕਹਿਣ ਦੀ ਲੋੜ ਕਿ ਬੰਦਾ ਕਰੇ ਨਹੀਂ ਜਸ ਕੁਛ ਨਹੀਂ ਕਹਿਣਾ ਓਕੇ ਆਪਣਾ ਕਾਰਡ ਲੈ ਪਲੀਜ਼ ਇੱਥੋਂ ਚਲੇ ਜਾਓ ਰਾਈਟ ਬਿਕੋਜ਼ ਕਾਨਸਟੀਟਿਊਸ਼ਨ ਪ੍ਰੋਟੈਕਟ ਕਰਦੀ ਆ ਕਿ ਜਿਹੜੀ ਪੁਲਿਸ ਆ ਕਿਉਂਕਿ ਆਈਸ ਪੁਲਿਸ ਦੇ ਵਿੱਚ ਗਿਣੀ ਜਾਂਦੀ ਆ ਉਹ ਤੁਹਾਡੇ ਘਰੇ ਬਿਨਾਂ ਗੱਲ ਤੋਂ ਨਹੀਂ ਆ ਸਕਦੀ ਓ ਓਕੇ ਰਾਈਟ ਸੋ ਘਰ ਦਰਵਾਜ਼ਾ ਨਹੀਂ ਖੋਲਣ ਦੀ ਲੋੜ ਐਂਡ ਕੋਈ ਜਵਾਬ ਦੇਣ ਦੀ ਲੋੜ ਨਹੀਂ ਰਾਈਟ ਅਨਲੈਸ ਉਹਨਾਂ ਕੋਲ ਵਾਰੰਟ ਹੋਏ ਅਤੇ ਆਪਾਂ ਆਈ ਥਿੰਕ ਥੋੜ੍ਹੇ ਚਿਰ ਬਾਅਦ 'ਚ ਆਪਾਂ ਗੱਲ ਕਰਾਂਗੇ ਡਿਫਰੈਂਸ ਬਿਟਵੀਨ ਕਿਹੜਾ ਰਾਈਟ ਵਾਰੰਟ ਹੁੰਦਾ ਅਤੇ ਕਿਹੜਾ ਨਹੀਂ ਰਾਈਟ ਆਪਾਂ ਮੈਂ ਐਗਜ਼ਾਮਪਲ ਲੈ ਕੇ ਆਈ ਸੀਗੀ ਬਟ ਉਹਨਾਂ ਕੋਲ ਵਾਰੰਟ ਹੋਣਾ ਚਾਹੀਦਾ ਤੁਹਾਡੇ ਜੇ ਤੁਸੀਂ ਦਰਵਾਜ਼ਾ ਖੋਲ ਲਿਆ ਉਹਨਾਂ ਨੂੰ ਕਿਹਾ ਆ ਜਾਓ ਵੀ ਚਾਹ ਪੀ ਲਓ ਰਾਈਟ ਦੈਟਸ ਅ ਡਿਫਰੈਂਟ ਸਟੋਰੀ ਸੋ ਇੱਧਰ ਰਾਈਟ ਹੈ ਕਿ ਉਹ ਜੇ ਤੁਹਾਡੇ ਘਰ ਦੇ ਸਾਹਮਣੇ ਤੁਹਾਨੂੰ ਕੁਛ ਕਹਿਣ ਦੀ ਲੋੜ ਨਹੀਂ ਗੀ ਹੁਣ ਇਹ ਪ੍ਰੋਟੈਕਸ਼ਨ ਡਿਫਰੈਂਟ ਆ ਜੇ ਤੁਸੀਂ ਲੈਸੇ ਆਪਣੀ ਗੱਡੀ ਚਲਾ ਰਹੇ ਹਾਂ ਰਾਈਟ ਗੱਡੀ ਚਲਾ ਹਾਂ ਸੋ ਗੱਡੀ ਚਲਾ ਰਹੇ ਹਾਂ ਅਤੇ ਫਿਰ ਤੁਹਾਡਾ ਜਿਹੜਾ ਸਟਾਪ ਆ ਉਹ ਲੀਗਲ ਹੋਣਾ ਚਾਹੀਦਾ ਤੁਹਾਨੂੰ ਬਿਨਾਂ ਗੱਲ ਤੋਂ ਤਾਂ ਕੋਈ ਰੋਕ ਨਹੀਂ ਸਕਦਾ ਰਾਈਟ ਹਾਂ ਅਨਲੈਸ ਤੁਸੀਂ ਸਪੀਡ ਲਿਮਿਟ ਉੱਤੇ ਜਾ ਰਹੇ ਹਾਂ ਸਟਾਪ ਸਾਈਨ ਭੁੱਲ ਗਏ ਕੁਛ ਵੀ ਕਰ ਲਓ ਡੋਨਟ ਮੇਕ ਸਟੂਪਿਡ ਯੈਸ ਮਿਸਟੇਕਸ ਟੂ ਬੀ ਆਨੈਸਟ ਯਾ ਯੂ ਨੋ ਛੋਟੀਆਂ ਚੀਜ਼ਾਂ ਜਿਹੜੀਆਂ ਲਾਅ ਦੇ ਨਾਲ ਚੱਲੋ ਜੋ ਹੈ ਪਰ ਉਦੋਂ ਵੀ ਜੇ ਤੁਹਾਨੂੰ ਰੋਕਿਆ ਵੀ ਹੋ ਜਾਏਗੀ ਕਿਸੇ ਵੇਲੇ ਜੇ ਤੁਹਾਨੂੰ ਰੋਕਦੇ ਵੀ ਆ ਰਾਈਟ ਸੇਮ ਰੂਲਸ ਅਪਲਾਈ ਤੁਸੀਂ ਆਪਣਾ ਲਾਇਸੈਂਸ ਰਜਿਸਟ੍ਰੇਸ਼ਨ ਉਹ ਤਾਂ ਚੀਜ਼ਾਂ ਤੁਸੀਂ ਉਹਨਾਂ ਨੂੰ ਦੇ ਦੇਣੀਆਂ ਪਰ ਫਿਰ ਵੀ ਉਹਨਾਂ ਕੋਲ ਰਾਈਟ ਹੈ ਨਹੀਂਗਾ ਕਿ ਤੁਹਾਡੀ ਗੱਡੀ ਨੂੰ ਸਰਚ ਕਰਨ ਅੱਛਾ ਅਨਲੈਸ ਉਹਨਾਂ ਕੋਲ ਕੋਈ ਵਾਰੰਟ ਉਹਨੂੰ ਵਾਰੰਟ ਜਾਂ ਪ੍ਰੋਬੇਬਲ ਕਾਜ਼ ਦਾ ਮਤਲਬ ਲਾਈਕ ਯੂਜਲੀ ਆਪਾਂ ਇਮੀਗ੍ਰੇਸ਼ਨ ਕੇਸ ਵਿੱਚ ਨਹੀਂ ਵਹਿੰਦੇ ਆਪਾਂ ਜ਼ਿਆਦਾ ਕ੍ਰਿਮੀਨਲ ਕੇਸਿਸ ਵਿੱਚ ਵਹਿੰਦੇ ਹਾਂ ਲਾਈਕ ਆਪਾਂ ਕਿਸੇ ਨੂੰ ਰੋਕਦੇ ਹਾਂ ਅਤੇ ਤੁਸੀਂ ਸਮੈਲ ਕਰਦੇ ਹਾਂ ਕਿ ਉਹਨਾਂ ਨੇ ਯੂ ਨੋ ਲਾਈਕ ਡਰੱਗ ਹੈਗੇ ਤੁਸੀਂ ਸਮੈਲ ਕਰ ਸਕਦੇ ਫਿਰ ਯੂ ਨੋ ਆਫਿਸਰ ਕਹਿੰਦਾ ਕਿ ਹਾਂ ਮੇਰੇ ਕੋਲ ਪ੍ਰੋਬੇਬਲ ਕਾਜ਼ ਹੈਗਾ ਕਿ ਮੋਸਟ ਲਾਈਕਲੀ ਇਹ ਬੰਦੇ ਕੋਲ ਡਰੱਗਸ ਹੈਗਾ ਫਿਰ ਉਹ ਸਰਚ ਕਰ ਸਕਦੇ ਆ ਤੁਸੀਂ ਹਮੇਸ਼ਾ ਆਪਣੇ ਜਿਹੜੀ ਸਰਚ ਆ ਆਪਣੀ ਬਾਡੀ 'ਤੇ ਤੁਸੀਂ ਉਹਨਾਂ ਨੂੰ ਰਿਜੈਕਟ ਕਰ ਸਕਦੇ ਕਿ ਮੈਂ ਤੁਹਾਨੂੰ ਪਰਮਿਸ਼ਨ ਨਹੀਂ ਦੇ ਰਿਹਾ ਜਾਂ ਦੇ ਰਹੀ ਤੁਸੀਂ ਮੈਨੂੰ ਸਰਚ ਕਰਨ ਨੂੰ ਓਕੇ ਫਿਰ ਵੀ ਕਰ ਸਕਦੇ ਤੁਹਾਨੂੰ ਸਰਚ ਰਾਈਟ ਪਰ ਐਟਲੀਸਟ ਜੇ ਤੁਸੀਂ ਓਵਰ ਐਂਡ ਓਵਰ ਕਹਿ ਦਿਓ ਕਿ ਮੈਂ ਆਈ ਐਮ ਨਾਟ ਕੰਸੈਂਟਿੰਗ ਨੋ ਸਰਚ ਹੈ ਨਾ ਅਤੇ ਉਹ ਕਰਦੇ ਆ ਫਿਰ ਉਹਨਾਂ ਦੀ ਗਾਂ ਪ੍ਰੋਬਲਮ ਆ ਰਾਈਟ ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹੁੰਦੀ ਤੁਹਾਡੇ ਨਾਲ ਕੋਈ ਖੜਾ ਅਤੇ ਤੁਸੀਂ ਦੇਖ ਵੀ ਰਹੇ ਹਾਂ ਰਾਈਟ ਲੈਟਸ ਸੇ ਇਹ ਤੁਹਾਨੂੰ ਨਹੀਂ ਇਫੈਕਟ ਕਰ ਰਿਹਾ ਕਮਿਊਨਿਟੀ ਵਿੱਚ ਅਤੇ ਤੁਸੀਂ ਦੇਖ ਰਹੇ ਕਿ ਕਿਸੇ ਨਾਲ ਇਹ ਹੋ ਰਿਹਾ ਆਪਣੇ ਫੋਨ ਕੱਢੋ ਵੀਡੀਓ ਲਓ ਫੋਟੋਆਂ ਲਓ ਰਾਈਟ ਡਾਕੂਮੈਂਟ ਕਰੋ ਕੀ ਹੋ ਰਿਹਾ ਵਿਦ ਆਲ ਦਿਸ ਗੋਇੰਗ ਔਨ ਯੂ ਨੋ ਆਈ ਥਿੰਕ ਦੈਟਸ ਅ ਗੁੱਡ ਆਈਡੀਆ ਕਿਉਂਕਿ ਤਾਂ ਹੀ ਕਈ ਵਾਰੀ ਅਸਲੀਅਤ ਬਾਹਰ ਆਉਂਦੀ ਹੈ ਕਿ ਹੋਇਆ ਕੀ ਬਟ ਲੈਟ ਮੀ ਟੇਕ ਵਨ ਕਾਲ ਦਿਸ ਇਜ਼ ਅ ਕਾਲ ਕਮਿੰਗ ਪ੍ਰੀਤ ਹੈਲੋ ਹੈਲੋ ਸਰਵਨ ਜੀ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮੈਂ ਤੁਹਾਡੇ ਨਾਲ ਕੱਲ੍ਹ ਵੀ ਮਤਲਬ ਗੱਲ ਕਰਨਾ ਚਾਹੁੰਦੀ ਹਾਂ
ਤੇ ਤੁਸੀਂ ਕਹਿੰਦੇ ਆਨਲਾਈਨ ਕਾ ਆਨਲਾਈਨ ਤਾਂ ਮੈਨੂੰ ਕਰਨਾ ਆਉਂਦਾ ਨਹੀਂ ਮੈਂ ਤਾਂ ਪੜੀ ਪੜੀ ਹੈ ਨਹੀਂ ਕੀ ਜੀ ਅੱਛਾ ਜੀ ਅੱਜ ਵਾਸਤੇ ਕੀ ਕਹਿਣਾ ਤੁਸੀਂ ਮੈਂ ਜੋ ਤੁਸੀਂ ਕਹਿ ਰਹੇ ਬਿਲਕੁਲ 16 ਨੇ ਸਹੀ ਹੈ ਮਤਲਬ ਕਰੋ ਸੱਚ ਮਤਲਬ ਆਪਣੇ ਦੁੱਖਾਂ ਮਤਲਬ ਸਰੀਰ ਤੇ ਕਰੋ ਮੈਂ ਇਸ ਚੀਜ਼ ਕਹਿੰਦੀ ਹਾਂ ਠੀਕ ਹੈ ਠੀਕ ਹੈ ਹਾਂਜੀ ਠੀਕ ਹੈ ਬਹੁਤ ਵਧੀਆ ਅਗਰ ਤੁਸੀਂ ਉਂਝ ਕੋਈ ਹੋਰ ਗੱਲ ਕਰਨੀ ਹੈ ਨਾ ਮੈਂ ਤੁਹਾਨੂੰ ਆਫਟਰ ਦਾ ਸ਼ੋਅ ਕਾਲ ਕਰਾਂਗੀ ਤੁਸੀਂ ਕੱਲ ਵੀ ਮੈਨੂੰ ਕਹਿੰਦੇ ਕਾਲ ਕਰਾਂਗੇ ਮੈਂ ਤੁਹਾਨੂੰ ਸੀ ਤੁਸੀਂ ਚੁੱਕਿਆ ਨਹੀਂ ਆਈ ਡਿਡ ਕਾਲ ਹਰ ਐਂਡ ਸ਼ੀ ਡਿਡਨਟ ਪਿਕ ਅਪ ਆਫਟਰ ਦਾ ਸ਼ੋਅ ਸੋ ਡੈਫੀਨਿਟਲੀ ਇਹ ਨੰਬਰ ਮੈਂ ਨੋਟ ਕਰ ਲਿਆ ਉਸ ਵੇਲੇ ਤੁਸੀਂ ਚੁੱਕਿਆ ਨਹੀਂ ਪਰ ਹਾਂਜੀ ਅਸੀਂ ਜਿਸ ਤਰ੍ਹਾਂ ਹੋਰ ਗੱਲ ਕਰ ਰਹੇ ਸੀ ਕਿ ਗੱਡੀ ਦੀ ਹੋ ਗਈ ਹੋਮ ਘਰ ਦੀ ਹੋ ਗਈ ਸੋ ਤੁਹਾਨੂੰ ਜੋ ਤੁਸੀਂ ਰਜਿਸਟ੍ਰੇਸ਼ਨ ਵਗੈਰਾ ਉਹ ਤਾਂ ਤੁਸੀਂ ਦੇਣਾ ਹੈ ਰਾਈਟ ਫਿਰ ਤੀਸਰਾ ਜਿਹੜਾ ਹੁੰਦਾ ਤੁਸੀਂ ਜਦੋਂ ਪਬਲਿਕ 'ਚ ਬਾਹਰ ਤੁਸੀਂ ਤੁਰ ਰਹੇ ਆ ਬਿਕੋਜ਼ ਉਸ ਤੋਂ ਬਾਅਦ ਉੱਥੇ ਤੁਹਾਡਾ ਸਭ ਤੋਂ ਲੀਸਟ ਅਮਾਊਂਟ ਆਫ ਪ੍ਰੋਟੈਕਸ਼ਨ ਹੈ ਨਾ ਕਿ ਤੁਸੀਂ ਪਬਲਿਕ ਪਲੇਸ ਵਿੱਚ ਆ ਪਰ ਫਿਰ ਵੀ ਇਨ ਨਿਊਯਾਰਕ ਹੁਣ ਰਿਮੈਂਬਰ ਹਰ ਇੱਕ ਸਟੇਟ ਥੋੜ੍ਹਾ ਡਿਫਰੈਂਟ ਆ ਕਿ ਕਿਵੇਂ ਪੁਲਿਸ ਤੁਹਾਨੂੰ ਅਪਰੋਚ ਕਰ ਸਕਦੀ ਹੈ ਸੋ ਪਲੀਜ਼ ਜੇ ਤੁਸੀਂ ਕਿਤੇ ਹੋਰ ਕੋਈ ਸਟੇਟ 'ਚ ਦੇਖ ਰਹੇ ਹੋ ਆਪਣੇ ਸਟੇਟ ਲਾਅ ਦਾ ਦੇਖ ਲਓ ਪਰ ਇਨ ਨਿਊਯਾਰਕ ਹੈ ਨਾ ਤੁਹਾਨੂੰ ਫਿਰ ਵੀ ਕੋਈ ਆਫਿਸਰ ਰੀਜ਼ਨੇਬਲ ਸਸਪੈਸ਼ਨ ਹੋਣਾ ਚਾਹੀਦਾ ਜੱਜ ਹੈ ਨਾ ਕਿ ਕੋਈ ਕੁਛ ਹੋ ਰਿਹਾ ਤੁਹਾਡੇ ਅਪਰੋਚ ਤੁਹਾਨੂੰ ਕਰਨਾ ਪਰ ਰੀਜ਼ਨੇਬਲ ਸਸਪੈਸ਼ਨ ਇੰਨਾ ਲੋਅ ਥ੍ਰੈਸ਼ਹੋਲਡ ਆ ਹੈ ਨਾ ਕਿ ਤੁਹਾਨੂੰ ਕੋਈ ਵੀ ਤੁਸੀਂ ਲੈਟਸ ਸੇ ਤੁਸੀਂ ਕੋਈ ਬਿਲਡਿੰਗ 'ਚ ਦੇ ਸਾਹਮਣੇ ਖੜੇ ਜਿੱਥੇ ਉਹਨਾਂ ਨੂੰ ਪਤਾ ਕਿ ਗੈਂਗ ਮੈਂਬਰ ਯੂ ਨੋ ਲਾਈਕ ਮਿਲਦੇ ਹੁੰਦੇ ਆ ਈਵਨ ਦੋ ਤੁਸੀਂ ਤੁਹਾਡਾ ਉਹਨਾਂ ਨੂੰ ਕੋਈ ਪਰੂਫ ਹੈ ਨਹੀਂ ਗਾ ਹੈ ਨਾ ਕਿਉਂਕਿ ਉਹ ਏਰੀਆ ਇਹੋ ਜਿਹਾ ਹੈਗਾ ਸੋ ਤੁਹਾਨੂੰ ਅਪਰੋਚ ਕਰ ਸਕਦੇ ਆ ਪਰ ਉਹੀ ਸੇਮ ਚੀਜ਼ ਆ ਤੁਸੀਂ ਆਪਣਾ ਨਾਮ ਦੇ ਦਿਓ ਹੋਰ ਕੁਛ ਝੂਠ ਆਪਣਾ ਝੂਠ ਨਾਮ ਨਾ ਦਿਓ ਸੱਚ ਦਿਓ ਬਿਕੋਜ਼ ਉਹਨਾਂ ਨੇ ਫਿਰ ਉਤੋਂ ਦੀ ਹੋਰ ਚਾਰਜ ਲਾ ਦੇਣਾ ਕਿ ਤੁਸੀਂ ਨਾਟ ਓਨਲੀ ਕਿ ਤੁਸੀਂ ਅਨਡਾਕੂਮੈਂਟਡ ਆ ਜਾਂ ਤੁਸੀਂ ਮੈਨੂੰ ਲੱਗਦਾ ਬਹੁਤ ਸਾਰੇ ਨੂੰ ਇਹੀ ਲੱਗਦਾ ਹੋਣਾ ਕਿ ਅਗਰ ਪੁਲਿਸ ਨੇ ਰੋਕ ਲਿਆ ਤੇ ਫਿਰ ਸਭ ਕੁਛ ਦੱਸਣਾ ਸਭ ਕੁਛ ਕਰਨਾ ਪਲੀਡ ਕਰਨਾ ਉਹ ਸਾਰਾ ਕੁਛ ਕਿਉਂਕਿ ਇੱਕ ਬੰਦਾ ਮੈਨੂੰ ਮਿਲਿਆ ਸੀ ਕਹਿੰਦੇ ਮੈਂ ਪਲੀਡ ਕਰਨ ਲੱਗ ਗਿਆ ਉਹਦੀ ਸਿਸਟਰ ਵਾਸ ਸਟਿਲ ਲੁਕਿੰਗ ਫੋਰ ਕਿ ਉਹ ਕਿੱਥੇ ਹੈ ਉਹਨਾਂ ਨੂੰ ਪਤਾ ਹੀ ਨਹੀਂ ਪਤਾ ਕਿ ਕਿੱਥੇ ਅਰੈਸਟ ਕਰ ਰਹੇ ਆ ਪ੍ਰੋਬਲਮ ਪਤਾ ਕੀ ਆ ਉਹ ਜਿਹੜੇ ਆਫੀਸਰ ਆ ਨਾ ਉਹਨਾਂ ਦੀ ਜੌਬ ਹੈਗੀ ਆ ਕਿ ਤੁਹਾਨੂੰ ਫੜਨਾ ਅਤੇ ਤੁਹਾਥੋਂ ਚੀਜ਼ਾਂ ਕੱਢਣੀਆਂ ਉਹ ਤੁਹਾਡੇ ਬੈਸਟ ਫਰੈਂਡ ਬਣ ਜਾਣਗੇ ਤੁਹਾਡੇ ਨਾਲ ਜੋਕ ਕਰਨਗੇ ਤੁਹਾਨੂੰ ਹੱਸਣਗੇ ਤੁਹਾਨੂੰ ਐਂ ਫੀਲ ਹੋਊਗਾ ਕਿ ਦੇਖ ਅਤੇ ਤੂੰ ਸਾਡੀ ਹੈਲਪ ਕਰੇਗਾ ਅਸੀਂ ਤੁਹਾਡੀ ਹੈਲਪ ਕਰਾਂਗੇ ਉਹ ਪ੍ਰੋਫੈਸ਼ਨਲ ਆ ਇਨਫੈਕਟ ਉਹ ਝੂਠ ਵੀ ਬੋਲ ਸਕਦੇ ਤੁਹਾਡੇ ਨਾਲ ਦੇਅਰ ਅਲਾਊਡ ਟੂ ਰਾਈਟ ਉਹ ਤੁਹਾਡੇ ਨਾਲ ਜਿਵੇਂ ਕੋਈ ਵੀ ਪੁਲਿਸ ਸਿਚੁਏਸ਼ਨ ਹੋਏ ਤੁਹਾਨੂੰ ਕਹਿ ਸਕਦੇ ਕਿ ਸਾਨੂੰ ਪਤਾ ਕਿ ਤੂੰ ਤੁਹਾਡੇ ਕੋਲ ਡਾਕੂਮੈਂਟੇਸ਼ਨ ਹੈ ਵੀ ਹੈ ਨਹੀਂ ਈਵਨ ਦੋ ਉਹਨਾਂ ਨੂੰ ਨਹੀਂ ਪਤਾ ਰਾਈਟ ਉਹ ਤੁਹਾਡੇ ਤੁਸੀਂ ਫਿਰ ਫੀਲ ਕਰਨ ਲੱਗ ਜਾਂਦੇ ਕਿ ਜੇ ਮੈਂ ਇਹਨਾਂ ਨਾਲ ਸੱਚ ਸਾਰਾ ਕੁਝ ਦੱਸੂੰਗਾ ਵਿਚ ਇਜ਼ ਕਾਮਨ ਸੈਂਸ ਰਾਈਟ ਤੁਸੀਂ ਸੋਚਦੇ ਆ ਕਿ ਮੈਂ ਜੇ ਕੋਆਪਰੇਸ਼ਨ ਕਰ ਰਹੇ ਹਾਂ ਤਾਂ ਉਹ ਮੇਰੀ ਵੀ ਹੈਲਪ ਕਰਨਗੇ ਉਹ ਤੁਹਾਡੀ ਹੈਲਪ ਨਹੀਂ ਕਰਨਗੇ ਉਹਨਾਂ ਦੀ ਜੌਬ ਇਹੀ ਆ ਕਿ ਜਿਹੜੇ ਵੀ ਇੱਥੇ ਡਿਪੋਰਟੇਸ਼ਨ ਲੱਗੀ ਆ ਜਾਂ ਅਨਡਾਕੂਮੈਂਟਡ ਆ ਉਹਨਾਂ ਨੂੰ ਉਹਨਾਂ ਨੇ ਆਪਣੇ ਜਿੱਥੇ ਵੀ ਜਿੱਧਰ ਵੀ ਭੇਜਣਾ ਉੱਥੇ ਭੇਜਣਾ ਉਹਨਾਂ ਨੇ ਦੈਟਸ ਵੈਰੀ ਇੰਪੋਰਟੈਂਟ ਜੋ ਪ੍ਰੀਤ ਨੇ ਕਿਹਾ ਕਿ ਉਹ ਝੂਠ ਬੋਲ ਸਕਦੇ ਨੇ ਉਹਨਾਂ ਨੂੰ ਅਲਾਊਡ ਹੈ ਕਿ ਕੁਛ ਕਹਿਣ ਕਿ ਜੀ ਮੈਨੂੰ ਤਾਂ ਪਤਾ ਹੈ ਕਿ ਤੁਹਾਡੀ ਹੈ ਉਹ ਪਤਾ ਨਹੀਂ ਵੀ ਹੋਏਗਾ ਤੁਸੀਂ ਆਪਣਾ ਸਾਰਾ ਚਿੱਠਾ ਖੋਲ ਕੇ ਦੱਸ ਦੋਗੇ ਥਿੰਕਿੰਗ ਇਹ ਦੇ ਆਲਰੇਡੀ ਨੋ ਬਟ ਦੇ ਨੋ ਪ੍ਰੋਬਲੀ ਨਥਿੰਗ ਈਵਨ ਇਫ ਦੇ ਨੋ ਆਪਣੇ ਮੂੰਹੋਂ ਤੁਸੀਂ ਕੁਛ ਕਹਿਣਾ ਹੀ ਨਹੀਂ ਯਾ ਸੋ ਯੂ ਨੋ ਬਹੁਤ ਇੰਪੋਰਟੈਂਟ ਹੈ ਲੈਟਸ ਸੀ ਹੋਰ ਕੀ ਕਹਿ ਰਹੇ ਨੇ ਇੱਕ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਫੋਨ ਕਰਦੇ ਹੋ ਤੇ ਪਲੀਜ਼ ਹਾਂਜੀ ਹੈਲੋ ਦੱਸੋ ਜੀ ਅਰਵਿੰਦ ਜੀ ਤੇ ਦੀਪਾ ਜੀ ਨੂੰ ਤੇ ਤੁਹਾਡੇ ਸਾਰੇ ਜਸਟੀ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਲ ਸਾਹਿਬ ਦੱਸੋ ਕੀ ਕਹਿੰਦੇ ਹੋ ਅੱਜ ਕੀ ਪੁੱਛਣਾ ਹੈ ਕੋਈ ਸਵਾਲ ਹੈਗਾ ਪਹਿਲਾਂ ਤੇ ਤੁਹਾਡਾ ਧੰਨਵਾਦ ਵੀ ਜਿਹੜਾ ਤੁਸੀਂ ਐਡਾ ਭਾਦਾ ਮੁੱਦਾ ਲੈ ਗਏ ਤੇ ਬੀਬਾ ਜੀ ਨੂੰ ਇੰਨੀ ਵਧੀਆ ਸਾਡੀ ਵਡਮੁੱਲੀ ਜਾਣਕਾਰੀ ਦੇ ਰਹੇ ਤੁਹਾਡਾ ਧੰਨਵਾਦ ਕਰਨਾ ਬਣਦਾ ਜੀ ਤੁਸੀਂ ਨਾਲ ਜੁੜਦੇ ਹੋ ਤਾਂ ਹੀ ਇਹ ਸਾਰਾ ਕੁਝ ਪੋਸੀਬਲ ਹੈ ਦੱਸੋ ਅਸੀਂ ਵੀ ਤਾਂ ਹੀ ਜੁੜਦੇ ਹਾਂ ਜੇ ਤੁਹਾਡੀ ਚੰਗਿਆਈ ਹੈ ਤੁਹਾਡਾ ਤਰੀਕਾ ਸਮਝਾਉਣ ਦਾ ਤੁਹਾਡਾ ਟੀਵੀ ਤੇ ਆਉਣ ਦਾ ਸਲੀਕਾ ਬਹੁਤ ਵਧੀਆ ਜੀ ਅੱਜ ਕੀ ਦੱਸੋ ਕੀ ਤੁਸੀਂ ਕੁਝ ਕਹੋਗੇ ਜਾਂ ਪ੍ਰੀਤ ਨੂੰ ਕੁਝ ਪੁੱਛਣ ਵਾਸਤੇ ਸਵਾਲ ਹੈ ਤੁਹਾਡੇ ਮਨ ਵਿੱਚ ਕਹਿੰਦੇ ਨਾ ਚੋਰ ਦੀ ਦਾੜੀ 'ਚ ਤਿਣਕਾ ਜੀ ਬਿਲਕੁਲ ਹਾਂਜੀ ਚੋਰ ਚੋਰੀ ਸੇ ਜਾਏ ਹੇਰਾ ਫੇਰੀ ਸੇ ਨਾ ਜਾਏ ਉਹ ਹਿਸਾਬ ਆ ਜੀ ਤੁਸੀਂ ਵੇਖੋ ਅਮਰੀਕਾ ਕੈਨੇਡਾ ਇਸੇ ਕਰਕੇ ਦੁਨੀਆ ਭੱਜ ਭੱਜ ਕੇ ਇੰਨੇ ਮਹਿੰਗੇ 40-40 50-50 ਲੱਖ ਗੈਰ ਕਾਨੂੰਨੀ ਦੇ ਕੇ ਵੀ ਆ ਰਹੇ ਆ ਵੀ ਇੱਥੇ ਸੁੱਖ ਦਾ ਸਾਹ ਆਉਂਦਾ ਕਿਸੇ ਨੇ ਰੋਕਣਾ ਨਹੀਂ ਤੁਹਾਨੂੰ ਤੇ ਜੇ ਤੁਸੀਂ ਸੱਚੇ ਜੇ ਤੇ ਤੁਹਾਡੇ ਕੋਲ ਭਾਵੇਂ ਜੋ
ਤੁਸੀਂ ਆਪ ਬਾਹਾਂ ਖੜੀਆਂ ਕਰ ਦਿਓ ਵੀ ਮੇਰੀ ਗੱਡੀ 'ਚ ਕੋਈ ਨਹੀਂ, ਤਲਾਸ਼ੀ ਲਾਓ। ਏਅਰਪੋਰਟ 'ਤੇ ਆਉਂਦੇ ਹਾਂ, ਕਦੀ ਸਾਡੀ ਪੱਗ ਨੂੰ ਹੱਥ ਨਹੀਂ ਲਾਇਆ ਜਾਂਦਾ, ਅਤੇ ਅੱਜ ਹਰ ਇੱਕ ਨੂੰ ਕੈਮ ਉਹਦੇ ਥਣੀ ਲੰਘਾਉਣਾ ਪੈਂਦਾ, ਪੱਗਾਂ ਵੀ ਫੋਲੀਆਂ ਜਾਂਦੀਆਂ। ਕਿਉਂ? ਕਿਉਂਕਿ ਸਾਡੇ ਲੋਕਾਂ ਨੇ ਇਹਨਾਂ ਨੂੰ ਜਾਂਚ ਦੱਸ ਦਿੱਤੀ ਵੀ ਅਸੀਂ ਕੀ ਲੁਕਾ ਕੇ ਲਿਆਉਂਦੇ ਹਾਂ। ਹੁਣ ਜਿਹਨਾਂ 'ਤੇ ਡੈਪੂਟੇਸ਼ਨ ਲੱਗੀ ਆ, ਵੈਸੇ ਤਾਂ ਬੜੀ ਮਾੜੀ ਗੱਲ ਹੈ ਸਾਡੇ ਕਮਿਊਨਿਟੀ 'ਤੇ, ਬੜੇ ਦੁੱਖ ਵਾਲੀ ਗੱਲ ਹੈ ਵੀ ਉਹ ਆਪਣੇ ਵਿਆਹ ਕਰਾ ਕੇ ਬੱਚਿਆਂ ਨਾਲ ਰਹਿ ਰਹੇ, ਬੜਾ ਕੁਝ ਆ। ਪਰ ਜਿਸ ਤਰ੍ਹਾਂ ਇਹ ਦੱਸ ਰਹੇ, ਇਹਨਾਂ ਦੀਆਂ ਗੱਲਾਂ ਨੂੰ ਫੋਲੋ ਕਰੋ ਤੇ ਕਾਫੀ ਉਹਨਾਂ ਨੂੰ ਰਾਹਤ ਹੋ ਜੂਗੀ। ਅੱਜ ਵੀ ਜਿਹੜੇ ਮੇਰੇ ਵੀਰ ਉੱਥੋਂ 50-50 ਲੱਖ ਦੇ ਕੇ ਭੱਜਣ ਦੀ ਕੋਸ਼ਿਸ਼ ਕਰਨ ਡੇ ਅਮਰੀਕਾ ਪਹੁੰਚ ਜਾਈਏ, ਉਹ ਸੋਚ ਕੇ ਆਉਣ, ਕਿਉਂਕਿ ਹੁਣ ਸਖਤੀ ਹੋ ਗਈ। ਧੰਨਵਾਦ ਤੁਹਾਡਾ ਜੀ। ਠੀਕ ਹੈ ਬਲ ਸਾਹਿਬ, ਛੋਟੀ ਜਿਹੀ ਲੈਂਦੇ ਹਾਂ ਇੱਕ ਬ੍ਰੇਕ। ਤੁਸੀਂ ਇਸੇ ਤਰ੍ਹਾਂ ਕਾਲ ਕਰਦੇ ਰਹੋ, ਕੋਈ ਸਵਾਲ ਮਨ ਵਿੱਚ ਹੋਏ ਜ਼ਰੂਰ ਪੁੱਛੋ। ਵੀਲ ਜਸਟ ਟੇਕ ਅ ਸ਼ਾਰਟ ਬ੍ਰੇਕ। ਵੈਲਕਮ ਬੈਕ, ਫਿਰ ਸਵਾਗਤ ਹੈ ਔਰ ਥੈਂਕ ਯੂ ਸੋ ਮਚ ਫੋਰ ਬੀਂਗ ਹੇਅਰ। ਥੈਂਕ ਯੂ ਫੋਰ ਹੈਵਿੰਗ ਮੀ। ਬਿਕੋਜ਼ ਬੜੀ ਵਾਰੀ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਗਰੁੱਪ ਨੂੰ, ਇਨ ਅ ਵੇ ਜਸਟ ਪੰਜਾਬੀ ਸਾਰੇ ਵਿਊਰਸ ਨੂੰ ਸਾਨੂੰ, ਪਰ ਇੱਕ ਜਿਹੜਾ ਮਿਡਲ ਆਫ ਦ ਡੇ ਇਕੱਠੇ ਬੈਠੇ ਹੋਏ ਹਾਂ ਨਾ, ਅਸੀਂ ਹੋਰ ਕੁਛ ਨਹੀਂ ਫਿਕਰ ਬੜਾ ਕਰਦੇ ਹਾਂ, ਯੂ ਨੋ ਦੈਟਸ ਸੋ ਦੈਟਸ ਦ ਰੀਜ਼ਨ ਆਈ ਸੈਡ ਕਿ ਉਹ ਐਕਸਪਰਟ, ਵੀ ਨੀਡ ਐਨ ਐਕਸਪਰਟ ਟੂ ਐਕਸਪਲੇਨ ਟੂ ਅਸ ਕਿ ਜੋ ਨਿਊਜ਼ 'ਚ ਆ ਰਿਹਾ, ਜੋ ਇੱਧਰ ਉੱਧਰੋਂ ਸੁਣਨ 'ਚ ਆ ਰਿਹਾ, ਉਹ ਕਿੰਨੀ ਰਿਊਮਰ ਹੈ ਅਤੇ ਕਿੰਨੀ ਉਹਦੇ 'ਚ ਸੱਚਾਈ ਹੈ। ਸੋ ਥੈਂਕ ਯੂ ਫੋਰ ਕਮਿੰਗ ਐਂਡ ਯੂ ਨੋ ਕਾਇੰਡ ਆਫ ਐਕਸਪਲੇਨਿੰਗ ਟੂ ਅਸ। ਅਸੀਂ ਪ੍ਰੀਤ ਪਹਿਲੇ ਸ਼ੋ ਬ੍ਰੇਕ ਤੋਂ ਜਾਣ ਤੋਂ ਪਹਿਲੇ ਅਸੀਂ ਗੱਲ ਕਰ ਰਹੇ ਸੀ ਕਿ ਉਹ ਕੁਛ ਵੀ ਕਹਿ ਸਕਦੇ, ਉਹ ਝੂਠ ਵੀ ਬੋਲ ਸਕਦੇ। ਸੋ ਮੈਨੂੰ ਲੱਗ ਰਿਹਾ ਕਿ ਇੱਥੇ ਬੰਦਾ ਗੱਲਾਂ ਹੀ 'ਚ ਆ ਜਾਏ, ਇਟਸ ਹਾਰਡ ਟੂ ਨੋਟ ਬਿਲੀਵ ਦੈਮ। ਯਾ ਉਹ ਤਾਂ ਟ੍ਰੇਨਡ ਆ, ਪ੍ਰੋਫੈਸ਼ਨਲ ਆ। ਓਕੇ, ਉਹ ਤਾਂ ਸਾਡੇ ਨਾਲ ਵੀ ਜਦੋਂ ਗੱਲ ਕਰਦੇ ਆ ਨਾ, ਸਾਡੇ ਨਾਲ ਵੀ ਸੇਮ ਹੀ ਟੈਕਟਿਕਸ ਆ ਨਾ, ਬੈਸਟ ਫਰੈਂਡਸ ਸਾਡੇ ਬਣੇ ਰਹਿੰਦੇ ਆ। ਐਂਡ ਇਹ ਤਾਂ ਨੰਬਰ ਵਨ ਲੋਕ ਜਿਹੜੇ ਲੋਕ ਫਸ ਜਾਂਦੇ ਆ, ਬਿਕੋਜ਼ ਆਪਾਂ ਜਿਹੜੀ ਨਾਈਸਿਟੀਜ਼ ਹੁੰਦੀਆਂ ਉਹਦੇ 'ਤੇ ਆਪਾਂ ਨਾਈਵ ਨਹੀਂ, ਆਪਾਂ ਜਿਵੇਂ ਨਾਈਸ ਹਾਂ ਹੈ ਨਾ, ਆਪਾਂ ਜੇ ਕੋਈ ਆਪਾਂ ਨੂੰ ਚੰਗਾ ਬੋਲਦਾ ਆਪਾਂ ਵੀ ਫੀਲ ਕਰਾਂਗੇ ਆਪਾਂ ਉਹਦੇ ਨਾਲ ਗੱਲ ਕਰੀਏ, ਰਾਈਟ? ਪਰ ਹੁਣ ਜਿਹੜੇ ਮੈਂ ਅਸੀਂ ਰਿਸਰਚ ਕਰ ਰਹੇ ਕਿ ਕਿਹੜੇ ਕਿਹੜੇ ਡਿਫਰੈਂਟ ਟੈਕਟਿਕਸ ਵਰਤ ਰਹੇ ਆ, ਹੈ ਨਾ। ਹੁਣ ਜਿਵੇਂ ਤੁਹਾਨੂੰ ਆਖਿਆ ਸੀਗਾ ਕਿ ਉਹ ਤੁਹਾਡੇ ਘਰ ਵਾਰੰਟ ਤੋਂ ਬਿਨਾਂ ਨਹੀਂ ਆ ਸਕਦੇ, ਰਾਈਟ? ਪਰ ਹੁਣ ਕੀ ਚੀਜ਼ਾਂ ਕਰ ਰਹੇ ਆ ਜਿਹੜੀਆਂ ਆਪਾਂ ਦੇਖ ਰਹੇ ਹਾਂ? ਪਹਿਲੀ ਚੀਜ਼ ਜਿਹੜੀ ਸੁਣੀ ਆ ਕਿ ਮੈਨੂੰ ਕਿਸੇ ਨੇ ਵੀਡੀਓ ਲਿੱਤੀ ਸੀਗੀ, ਉਹ ਨਾ ਔਨਲਾਈਨ ਜਾ ਰਹੀ ਆ, ਸਰਕੂਲੇਟ ਕਰ ਰਹੀ ਆ, ਉਹ ਬੰਦੇ ਨੂੰ ਲੱਭ ਰਹੇ ਆ, ਉਹਨੂੰ ਪਤਾ ਕਿ ਉਹ ਬੰਦਾ ਇਸ ਘਰ 'ਚ ਘਰ ਵਿੱਚ ਆ। ਉਹਦੇ 'ਤੇ ਨਾ ਉਹ ਦਰਵਾਜ਼ੇ 'ਤੇ ਨੌਕ ਕਰਦੇ ਆ ਅਤੇ ਉਹ ਕਹਿੰਦੇ ਆ ਕਿ ਅਸੀਂ ਤੇਰੇ ਗੁਆਂਢੀ ਨੂੰ ਲੱਭ ਰਹੇ ਹਾਂ, ਉਹਦਾ ਗੁਆਂਢੀ ਦਾ ਨਾਮ ਲਈ ਜਾ ਰਹੇ ਆ, ਰਾਈਟ? ਕਿ ਉਹ ਬੰਦੇ ਨੂੰ ਬਾਹਰ ਕੱਢਣ, ਇਹ ਨਹੀਂ ਕਿ ਤੈਨੂੰ ਲੱਭ ਰਹੇ ਹਾਂ, ਪਰ ਗੁਆਂਢੀ ਨੂੰ ਲੱਭ ਰਹੇ ਗੱਲਾਂ ਵਿੱਚ, ਕਿ ਉਹ ਬੰਦੇ ਨੂੰ ਫੀਲ ਹੋਏ ਕਿ ਉਹ ਬਾਹਰ ਨਿਕਲੇ ਅਤੇ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਏ, ਰਾਈਟ? ਕੋਈ ਵੀ ਰੀਜ਼ਨ ਤੁਹਾਨੂੰ ਕੱਢਣਾ, ਜਿਵੇਂ ਉਹ ਨਹੀਂ ਉਹ ਸਟੋਰੀ ਹੁੰਦੀ ਹੈ ਬਿਗ ਬਾਰ ਵੋਲਫ, ਰਾਈਟ? ਸੋ ਇਹ ਹੋਰ ਕਿਉਂਕਿ ਪਹਿਲੇ ਅਸੀਂ ਪ੍ਰੀਤ ਤੋਂ ਸੁਣਿਆ ਕਿ ਘਰ ਦੇ ਅੰਦਰ ਤੁਹਾਡੇ ਡਿਫਰੈਂਟ ਰਾਈਟਸ ਹੈ, ਪਰ ਜਦੋਂ ਤੁਸੀਂ ਬਾਹਰ ਪਬਲਿਕ ਪਲੇਸ 'ਚ ਆ ਜਾਂਦੇ ਹੋ ਤੇ ਥੋੜਾ ਉਹਦੇ ਵਿੱਚ ਯੂ ਨੋ ਡਿਫਰੈਂਟ ਹੋ ਜਾਂਦਾ। ਇੱਕ ਹੋਰ ਚੀਜ਼ਾਂ ਸੁਣੀਆਂ ਸੀਗੀਆਂ ਕਿ ਉਹ ਨਾ ਵਹਿੰਦੇ ਆ ਤੁਹਾਨੂੰ ਸਵੇਰੇ ਸਵੇਰੇ ਵਹਿੰਦੇ ਆ ਕਿ ਕਈ ਵਾਰ ਨਾ ਕਈ ਦਿਨ ਪਹਿਲਾਂ ਰੇਡ ਤੋਂ ਪਹਿਲਾਂ ਤੁਹਾਨੂੰ ਵਹਿੰਦੇ ਕਿ ਤੁਸੀਂ ਕਦੋਂ ਆਉਂਦੇ ਆ, ਕਦੋਂ ਜਾਂਦੇ ਆ, ਰਾਈਟ? ਉਹ ਗੱਡੀ 'ਚ ਬੈਠੇ ਹੁੰਦੇ ਆ, ਰਾਈਟ? ਉਹ ਅਤੇ ਵਹਿੰਦੇ ਘਰ 'ਚ ਕਿੰਨੇ ਜਾਣੇ ਆ, ਤੁਹਾਡਾ ਕੀ ਸਕੈਜੂਅਲ ਆ, ਕਿਉਂਕਿ ਹੁਣ ਮੋਸਟ ਜਿਹੜੇ ਲੋਕ ਆ ਉਹ ਤਾਂ ਕੰਮ 'ਤੇ ਜਾਂਦੇ ਆ ਸਵੇਰੇ। ਸੋ ਸੁਣਿਆ ਕਿ ਜਿਹੜੇ ਆਫਿਸਰ ਆ ਸਵੇਰੇ ਲਾਈਕ ਤੁਹਾਡੇ ਧੁੱਪ ਵੀ ਨਹੀਂ ਨਿਕਲਦੀ, ਉਹ ਪਹਿਲਾਂ ਖੜ੍ਹੇ ਹੁੰਦੇ ਆ ਕਿ ਤੁਸੀਂ ਆਉਣਾ ਜਾਣਾ ਹੈਗਾ, ਜਦੋਂ ਤੁਸੀਂ ਨਿਕਲੇ ਉਦੋਂ ਉਹਨਾਂ ਨੇ ਤੁਹਾਨੂੰ ਫੜਨਾ, ਠੀਕ ਆ ਨਾ? ਸੋ ਇਹ ਗੱਲ ਹੁੰਦੀ ਆ। ਹਾਂ, ਜਿਹੜਾ ਸਭ ਤੋਂ ਜਿਹੜੀ ਮੈਨੂੰ ਜਿਹੜਾ ਮੈਂ ਅਫੈਂਸਿਵ ਸਮਝਦੀ ਹਾਂ ਕਿਸਮ ਦਾ ਜਿਹੜਾ ਝੂਠ ਬੋਲਿਆ ਜਾਂਦਾ, ਉਹ ਕਹਿਣਗੇ ਕਿ ਹੁਣ ਕੋਈ ਮੇਰਾ ਸ਼ੋਅ ਵੇਖ ਰਿਹਾ ਅਤੇ ਉਹ ਕਹਿਣਗੇ ਕਿ ਅਸੀਂ ਤਾਂ ਸੁਣਿਆ ਕਿ ਤੁਸੀਂ ਵਾਰੰਟ ਤੋਂ ਬਿਨਾਂ ਸਾਡੇ ਘਰ ਨਹੀਂ ਆ ਸਕਦੇ, ਅਤੇ ਉਹ ਕਹਿਣਗੇ ਸਾਡੇ ਕੋਲ ਵਾਰੰਟ ਹੈਗਾ, ਰਾਈਟ? ਉਹ ਝੂਠ ਮੂਠ ਦਾ ਵੀ ਕਹਿ ਸਕਦੇ ਆ, ਹੋਣ ਜਾਂ ਨਾ, ਤੁਸੀਂ ਬਿਲੀਵ ਨਹੀਂ, ਤੁਸੀਂ ਕਹਿਣਾ ਮੈਂ ਵਾਰੰਟ ਦੇਖਣਾ, ਰਾਈਟ? ਅਤੇ ਹੁਣ ਇੱਕ ਗੱਲ ਜ਼ਰੂਰੀ ਆ ਕਿ ਇਹ ਵਾਰੰਟ ਕਈ ਵਾਰ ਉਹਨਾਂ ਕੋਲ ਜਿਹੜਾ ਵਾਰੰਟ ਹੁੰਦਾ ਨਾ, ਉਹ ਰੀਅਲ ਵਾਰੰਟ ਮਤਲਬ ਵੈਲਿਡ ਜਾਂ ਇਨਵੈਲਿਡ, ਠੀਕ ਆ? ਇਨਵੈਲਿਡ ਮਤਲਬ ਕਿ ਉਹ ਸਹੀ ਵਾਰੰਟ ਨੀਗਾ। ਇਹ ਬੜੀ ਜ਼ਰੂਰੀ ਗੱਲ ਆ, ਅਤੇ ਮੈਂ ਤੁਹਾਡੀ ਸਕਰੀਨ 'ਤੇ ਨਾ ਤੁਹਾਨੂੰ ਦਿਖਾਊਂਗੀ ਜਿਹੜੇ ਟੂ ਜਿਹੜੇ ਸੈਪਰੇਟ ਵਾਰੰਟਸ ਆ ਨਾ, ਇੱਕ ਕਰੈਕਟ ਵਾਰੰਟ ਆ ਅਤੇ ਇੱਕ ਇਨਕਰੈਕਟ ਵਾਰੰਟ ਆ, ਠੀਕ ਹੈ ਨਾ? ਅਤੇ ਤੁਸੀਂ ਆਪਾਂ ਸਕਰੀਨ 'ਤੇ ਲੈ ਕੇ ਆ ਸਕਦੇ ਹਾਂ। ਓਕੇ, ਜਿਹੜਾ ਪਹਿਲਾਂ ਤੁਸੀਂ ਵਾਰੰਟ ਦੇਖ ਰਹੇ ਹਾਂ ਨਾ, ਇਹ ਕਰੈਕਟ ਵਾਰੰਟ ਆ। ਇਹਦਾ ਇਹ ਨਹੀਂ ਮਤਲਬ ਕਿ ਜਿਹੜਾ ਵਾਰੰਟ ਐਗਜੈਕਟਲੀ ਇਹੋ ਜਿਹਾ ਲੱਗੇਗਾ, ਪਰ ਇਹਦੇ ਵਿੱਚ ਜਿਹੜੀ ਜ਼ਰੂਰੀ ਚੀਜ਼ਾਂ ਹੈਗੀਆਂ ਨਾ, ਜਿਹੜਾ ਆਪਾਂ ਥੋੜ੍ਹਾ ਜਿਹਾ ਜ਼ੂਮ ਕਰ ਸਕਦੇ ਹਾਂ, ਟੌਪ 'ਤੇ ਜ਼ੂਮ ਕਰ ਸਕਦੇ ਹਾਂ, ਉਹਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ ਥੋੜ੍ਹਾ ਜਿਹਾ ਉੱਤੇ ਜਿਹੜਾ ਡਿਸਟ੍ਰਿਕਟ ਜੱਜ ਆ, ਯੂਨਾਈਟਿਡ ਸਟੇਟਸ ਡਿਸਟ੍ਰਿਕਟ ਜੱਜ, ਫੈਡਰਲ ਜੱਜ ਹੋਣਾ ਚਾਹੀਦਾ, ਓਕੇ, ਜਿਹਨੇ ਇਹ ਵਾਰੰਟ ਦੇਣਾ ਕਿ ਤੁਹਾਡੇ ਇਹ ਘਰ ਆ ਕੇ ਤਲਾਸ਼ੀ ਲੈ ਸਕਦੇ ਆ, ਸਰਚ ਵਾਰੰਟ, ਓਕੇ, ਇਮੀਗ੍ਰੇਸ਼ਨ ਜੱਜ ਨਹੀਂ, ਠੀਕ ਹੈ, ਫੈਡਰਲ ਜੱਜ,
ਫੈਡਰਲ ਜੱਜ ਦੇ ਉੱਥੇ ਹੋਣਾ ਚਾਹੀਦਾ, ਕਿਉਂਕਿ ਜਿਹੜਾ ਇਮੀਗ੍ਰੇਸ਼ਨ ਜੱਜ ਆ ਉਹਨਾਂ ਕੋਲ ਓਨਲੀ ਡਿਪੋਰਟੇਸ਼ਨ ਦੀ ਅਥਾਰਟੀ ਆ, ਉਹਨਾਂ ਕੋਲ ਅਥਾਰਟੀ ਹੈ ਨਹੀਂਗੀ ਕਿ ਤੁਹਾਡੇ ਘਰ ਆ ਕੇ ਨਹੀਂ ਸਰਚ ਕਰਨ ਦੀ, ਸਰਚ ਕਰਨ ਦੀ, ਠੀਕ ਹੈ ਨਾ। ਸੋ ਇਹ ਹੋਣਾ ਚਾਹੀਦਾ ਜਿਹੜਾ, ਸੋ ਤੁਸੀਂ ਥੱਲੇ ਜਿਹੜਾ ਥੋੜ੍ਹਾ ਸਕਰੋਲ ਡਾਊਨ ਕਰੋਗੇ, ਤੁਸੀਂ ਮੇਕ ਸ਼ੋਰ ਕਰਨਾ ਹੈ ਕਿ ਇਹ ਜਿਹੜਾ ਪੇਪਰ ਆ ਸਾਈਨਡ ਕੀਤਾ ਹੋਇਆ, ਕਿਉਂਕਿ ਈਵਨ ਜੇ ਤੁਹਾਨੂੰ ਦਿਖਾ ਵੀ ਦੇਣ ਪੇਪਰ ਤੁਸੀਂ ਉੱਤੇ ਦੇਖਦੇ ਡਿਸਟ੍ਰਿਕਟ ਜੱਜ ਤੋਂ ਆ, ਪਰ ਇਹ ਸਾਈਨ ਕੀਤਾ ਜਾਂ ਨਹੀਂ ਕੀਤਾ, ਇਹ ਬਹੁਤ ਜ਼ਰੂਰੀ ਆ ਕਿ ਇਹ ਜੱਜ ਨੇ ਸਾਈਨ ਕੀਤਾ ਹੋਏ। ਜੇ ਇਹ ਤੁਹਾਨੂੰ ਦਿਸਦਾ ਫਿਰ ਤੁਹਾਨੂੰ ਅੰਦਰ ਆਉਣ ਦੇਣਾ ਪਏਗਾ, ਠੀਕ ਹੈ ਨਾ। ਪਰ ਤਾਂ ਹੀ ਉਹ ਵੈਲਿਡ ਡਾਕੂਮੈਂਟ ਹੈ, ਫਿਰ ਉਹਨਾਂ ਦਾ ਜਿਹੜਾ ਵਾਰੰਟ ਉਹ ਹੈਗਾ। ਤੇ ਉਦੋਂ ਦੂਸਰਾ ਵੀ ਦਿਖਾ ਦਿਓ ਇੱਕ ਵਾਰੀ ਕਿ ਕਿਸ ਤਰ੍ਹਾਂ ਦਾ, ਜਿਹੜਾ ਤੁਸੀਂ ਕਹਿ ਰਹੇ ਸੀ ਨਾ ਕਿ ਇਨਵੈਲਿਡ ਹੈ, ਕਿ ਜੇ ਤੇ ਉਹ ਜੱਜ ਦਾ ਨਾਮ ਨਹੀਂ ਹੈ ਔਰ ਉਹਦੇ ਸਿਗਨੇਚਰ ਨਹੀਂ ਹੈ। ਸੋ ਤੁਸੀਂ ਕਈ ਵਾਰ ਦੇਖੋਗੇ ਜਿਹੜੇ ਇਨਵੈਲਿਡ ਜਿਹੜੇ ਵਾਰੰਟ ਆ ਨਾ, ਉਹਦੇ ਵਿੱਚ ਤੁਸੀਂ ਥੋੜ੍ਹਾ ਜ਼ੂਮ ਕਰੋਗੇ, ਬਸ ਇਹੀ ਦੇਖਣਾ ਕਿ ਇਹ ਕੋਈ ਇਮੀਗ੍ਰੇਸ਼ਨ ਆਫਿਸ ਜੱਜ ਤੋਂ ਨਾ ਹੋਏ, ਕੋਈ ਇਮੀਗ੍ਰੇਸ਼ਨ ਆਫਿਸਰ ਤੋਂ ਨਾ ਹੋਏ, ਕੋਈ USCIS ਤੋਂ ਨਾ ਹੋਏ, ICE ਵਾਲਿਆਂ ਤੋਂ ਨਾ ਹੋਏ, ਜਾਂ INS ਜਿਹੜੇ ਪੁਰਾਣੇ ਹੈ ਨਾ, ਕੋਈ ਵੀ ਇਹੋ ਜਿਹਾ ਜਿਹੜਾ ਫੈਡਰਲ ਡਿਸਟ੍ਰਿਕਟ ਜੱਜ। ਤੁਸੀਂ ਇੱਥੇ ਦੇਖਣਾ ਇਹਦੇ ਵਿੱਚ ਲਿਖਿਆ ਹੋਇਆ ਆਈ ਬਿਲੀਵ ਕਿ ਉਹ ਆ ਰਿਹਾ ਕੋਈ INS ਤੋਂ ਆ ਰਿਹਾ, ਫੀਲਡ ਆਫਿਸਰ ਤੋਂ ਆ ਰਿਹਾ, ਰਾਈਟ। ਸੋ ਇਹ ਨਹੀਂ ਕਰੈਕਟ, ਰਾਈਟ। ਤੇ ਜੇ ਵਾਰੰਟ ਕਰੈਕਟ ਹੈਗਾ ਫਿਰ ਉਹੀ ਚੀਜ਼ਾਂ, ਰਾਈਟ ਟੂ ਰਿਮੇਨ ਸਾਇਲੈਂਟ, ਉਹਨਾਂ ਨੂੰ ਕਰਿਆ ਆ ਜਾਓ, ਹੋਰ ਕੁਛ ਕਹਿਣ ਦੀ ਲੋੜ ਨਹੀਂ। ਅੱਛਾ, ਰਾਈਟ, ਤੁਹਾਨੂੰ ਫੜ ਕੇ ਲੈ ਕੇ ਜਾਂਦੇ ਆ, ਠੀਕ ਆ, ਕਿਉਂਕਿ ਉਹਨਾਂ ਕੋਲ ਵਾਰੰਟ ਹੈਗਾ, ਕਿਉਂਕਿ ਜੇ ਤੁਸੀਂ ਉਹਨਾਂ ਨਾਲ ਲੜੋਗੇ ਇਟਸ ਨਾਟ ਗੁੱਡ ਈਦਰ, ਯਾ, ਦੈਟ ਇਜ਼ ਅਗੇਂਸਟ, ਦੈਟ ਗੋਜ਼ ਅਗੇਂਸਟ ਯੂ। ਪਰ ਤੁਸੀਂ ਆਨ ਦੇ ਰਹੇ ਹੋ ਪਰ ਫਿਰ ਉਹ ਫੋਲੋ ਹੀ ਕਰਨਾ ਹੈ ਕਿ ਯੂ ਡੋਨਟ ਹੈਵ ਦਾ ਆਬਲੀਗੇਸ਼ਨ ਕਿ ਤੁਸੀਂ ਜਵਾਬ ਦੇਣਾ ਹੈ, ਯਾ, ਐਂਡ ਯੂ ਕੈਨ ਆਸਕ ਫਾਰ ਯੋਰ ਅਟਾਰਨੀ। ਜੇ ਉਹ ਤੁਹਾਡੇ ਘਰ ਵਿੱਚ ਵੜ ਜਾਂਦੇ ਆ, ਈਵਨ ਦੋ ਤੁਹਾਨੂੰ ਕੋਈ ਵਾਰੰਟ ਹੈ ਨਹੀਂਗਾ, ਠੀਕ ਹੈ, ਬਟ ਰਿਮੈਂਬਰ ਤੁਸੀਂ ਉਹਨਾਂ ਨਾਲ ਲੜਨਾ ਨਹੀਂਗਾ, ਰਾਈਟ। ਤੁਸੀਂ ਬਸ ਆਪਣੇ ਕਲੀਅਰਲੀ ਕਹਿਣਾ ਕਿ ਤੁਹਾਨੂੰ ਪਰਮਿਸ਼ਨ ਹੈ ਨਹੀਂਗੀ, ਵਾਰੰਟ ਹੈ ਨਹੀਂ। ਉਹੀ ਸੇਮ ਚੀਜ਼, ਵੀਡੀਓ ਲੈ ਲਓ, ਹੈ ਨਾ, ਕਿਵੇਂ ਪ੍ਰੂਫ ਕਰੋਗੇ, ਹੈ ਨਾ, ਜਾਂ ਤੁਹਾਡੇ ਘਰ ਖੋਈ ਹੋਏ। ਪਰ ਜੇ ਉਹ ਅੰਦਰ ਵੜਦੇ ਆ ਨਾ, ਵੜ ਲੈਂਦੋ, ਕਿਉਂਕਿ ਜੇ ਤੁਸੀਂ ਉਹਨਾਂ ਨਾਲ ਫਾਈਟ ਕਰੋਗੇ ਉਹ ਤੁਹਾਡੇ ਤੇ, ਹਾਂ, ਯਾ, ਇਸ਼ੂ ਹੈਗਾ, ਯਾ, ਇਟਸ ਅ ਸਕੇਰੀ ਥਿੰਗ, ਬਟ ਯਾ, ਯੂ ਨੋ, ਨੋਇੰਗ ਡੈਫੀਨੇਟਲੀ ਇਜ਼ ਵਾਟ। ਹੋਰ ਦੱਸੋ, ਜਿਵੇਂ ਇਹ ਤੇ ਹੋਏ ਟੈਕਟਿਕਸ ਤੇ ਵਾਰੰਟ ਤੁਸੀਂ ਦੱਸਤਾ ਕਿ ਵੈਲਿਡ ਕਿਹੜਾ ਤੇ ਇਨਵੈਲਿਡ ਕਿਹੜਾ, ਵਿਚ ਇਜ਼ ਵੈਰੀ, ਉਸ ਵੇਲੇ ਬੰਦਾ ਘਬਰਾਇਆ ਹੋਇਆ ਉਹ ਚੀਜ਼ ਦੇਖ ਸਕਣੀ ਵੀ ਥੋੜ੍ਹੀ, ਇਟਸ ਯੂ ਨੋ, ਯੂ ਨੀਡ ਕਮ, ਬੜਾ ਆਪਣਾ ਇੱਕ ਕੰਪੋਜ਼ਡ ਰਹੋ, ਔਰ ਯੂ ਨੋ, ਜਿਸ ਤਰ੍ਹਾਂ ਪ੍ਰੀਤ ਕਹਿ ਰਹੀ ਹੈ ਕਿ ਉਸ ਵੇਲੇ ਤੁਸੀਂ ਰਿਐਕਟ ਨਹੀਂ ਕਰਨਾ। ਲੈਟਸ ਸੀ ਕੋਈ ਕੀ ਕਹਿ ਰਹੇ ਨੇ। ਹੈਲੋ, ਹੈਲੋ ਅਰਵਿੰਦ ਜੀ, ਮੈਨੂੰ ਫੇਰ ਆਉਣਾ ਪਿਆ। ਬਲਸਮ ਜੀ ਦੱਸੋ ਕੁਇਕਲੀ। ਮੈਂ ਇਹ ਪੁੱਛਣਾ ਚਾਹੁੰਦਾ ਦੀਪਾ ਜੀ ਕੋ, ਹਾਂਜੀ, ਕਿ ਜੇ ਲੜ ਵੀ ਪੈਂਦੇ ਫੇਰ ਕੀ ਹੁੰਦਾ ਜੀ? ਜੇ ਵਾਰੰਟ ਨਹੀਂ ਵੀ ਹੈਗਾ ਫੇਰ ਬੰਦਾ ਲੜ ਵੀ ਪੈਂਦਾ ਕਈ ਵਾਰ, ਗੁੱਸਾ ਜਾਂ ਟੈਂਪਰ ਲੂਜ ਕਰ ਲੈਂਦਾ, ਫੇਰ ਕੀ ਨੁਕਸਾਨ ਹੋ ਸਕਦਾ ਜੀ? ਠੀਕ ਹੈ, ਠੀਕ ਹੈ, ਹਾਂਜੀ ਪ੍ਰੀਤ, ਅਗਰ ਤੁਹਾਡੇ ਤੋਂ ਹੋ ਜਾਂਦਾ ਹੈ ਇੱਕ, ਮਤਲਬ ਜਿਹੜੇ ਪੁਲਿਸ ਹੈ ਇਹ ਤਾਂ ਗਲਤੀ ਨਹੀਂ ਕਰਦੀ, ਕਿਉਂਕਿ ਉਹ ਆਪ ਕਾਨੂੰਨ 'ਚ ਰਹਿ ਕੇ ਕਾਨੂੰਨ 'ਚ ਨਹੀਂ ਫਸਣਾ ਚਾਹੁੰਦੇ। ਜੇ ਫਿਰ ਵੀ ਟੈਂਪਰ ਲੂਜ ਹੋ ਜਾਂਦਾ ਘਰ ਵਾਲੇ ਦਾ, ਵੀ ਤੁਸੀਂ ਕਿੱਦਾਂ ਮੇਰਾ ਵਾਰੰਟ ਲਾਇਆ ਜਾਂ ਇੰਟਰ ਕਰ ਹੱਦੇ, ਤੇ ਫਿਰ ਕੀ ਨੁਕਸਾਨ ਹੋ ਸਕਦਾ? ਨੁਕਸਾਨ ਤਾਂ ਇਹੀ ਹੈ ਨਾ ਕਿ ਤੁਸੀਂ ਰੈਜ਼ਿਸਟ ਕਰ ਰਹੇ ਹੋ ਅਰੈਸਟ, ਜਾਂ ਤੁਸੀਂ ਕੋਈ ਫੈਡਰਲ ਆਫੀਸਰ ਦੇ ਉੱਤੇ ਹੱਥ ਚਲਾਇਆ, ਰਾਈਟ, ਉਹ ਤਾਂ ਆਪਣੇ ਵੈਪਨਸ ਵੀ ਯੂਜ਼ ਕਰ ਰਹੇ ਹੋ, ਹਾਂਜੀ ਹਾਂਜੀ, ਉਹੀ ਤੁਹਾਡੇ 'ਤੇ ਵਰਸ ਆ। ਅਤੇ ਦੂਸਰੀ ਗੱਲ, ਆਪਾਂ ਕਹਿੰਦੇ ਹਾਂ ਨਾ ਕਿ ਆਪਾਂ, ਹਾਂ, ਯੈਸ, ਅਮੈਰੀਕਾ ਇਜ਼ ਜਨਰਲੀ ਫੇਅਰ, ਪਰ ਤੁਹਾਨੂੰ ਨਹੀਂ ਪਤਾ ਕਈ ਵਾਰ ਜਿਹੜੇ ਹੁੰਦੇ ਆਫੀਸਰ ਹੁੰਦੇ, ਨਾਟ ਓਨਲੀ ਮੈਂ ਆਈਸ ਬਾਰੇ ਨਹੀਂ ਗੱਲ ਕਰ ਰਹੀ, ਕੋਈ ਵੀ ਆਫੀਸਰ, ਉਹ ਵੀ ਇਨਸਾਨ ਆ, ਠੀਕ ਹੈ ਨਾ, ਬਾਇਸਸ ਸਾਡੇ ਆਪਣੇ ਪਰਸਨਲ ਹੈਗੇ ਆ, ਰਾਈਟ, ਵੀ ਕੈਨ ਸਟੇ ਅਵੇ ਫਰੋਮ ਆਲ। ਸੋ ਉਹਨਾਂ ਤੋਂ ਆਪਾਂ ਕਹਿੰਦੇ ਕਿ ਉਹਨਾਂ ਨੇ ਨਹੀਂ ਗਲਤੀ ਕਰਨੀ, ਉਹ ਗਲਤੀ ਜਾਣ ਬੁੱਝ ਕੇ ਵੀ ਕਰ ਸਕਦੇ ਆ, ਰਾਈਟ, ਮਤਲਬ ਵਾਰੰਟ ਤੋਂ ਬਗੈਰ ਵੀ ਜੇ ਉਹ ਆਉਂਦੇ ਆ ਤੇ ਆਪਾਂ ਬਗੈਰ ਕਿਸੇ ਹਿਚਕਿਚਾ ਤੋਂ ਉਹਨਾਂ ਨੂੰ, ਜੇ ਆਪਾਂ ਫਾਲਟੀ ਨਹੀਂ, ਕੋਈ ਸਾਡੇ 'ਚ ਨੁਕਸ ਨਹੀਂ, ਤੇ ਆਪਾਂ ਉਹਨਾਂ ਨੂੰ ਕੀ ਕਰਦੇ, ਐਂਟਰ ਕਰਕੇ ਤਲਾਸ਼ੀ ਲੈਣ ਵੀ ਦੇਣੀ ਚਾਹੀਦੀ, ਤੇ ਕੀ ਕੋਈ। ਸੋ ਜੇ ਉਹ, ਜੇ ਤੁਹਾਡੀ ਗੱਲ ਨਹੀਂ ਮੰਨ ਰਹੇ, ਤੁਸੀਂ ਉਹਨਾਂ ਨੂੰ ਜੋ ਉਹ ਕਰਦੇ ਆ ਕਰ ਲੈਂਦੋ, ਪਰ ਤੁਸੀਂ ਹੁਣ ਵੀਡੀਓ ਲਓ, ਹੈ ਨਾ, ਜਾਂ ਤੁਹਾਡੇ ਨਾਲ ਕੋਈ ਖੜਾ ਤੇ ਤੁਸੀਂ ਕਹੋ ਕਿ ਮੈਂ ਤੁਹਾਨੂੰ ਨਹੀਂ ਪਰਮਿਸ਼ਨ ਦੇ ਰਿਹਾ, ਪਰ ਉਹਨਾਂ ਨੂੰ ਕਰੀ ਜਾਣ ਦੋ, ਬਸ ਤੁਸੀਂ ਖੜ ਕੇ ਕਹੋ ਯੂ ਨੋ ਪਰਮਿਸ਼ਨ, ਹੈ ਨਾ, ਨੋ ਪਰਮਿਸ਼ਨ, ਈਵਨ ਜੇ ਕੋਈ, ਤੇ ਫਿਰ ਜਦੋਂ ਬਾਅਦ 'ਚ ਤੁਹਾਨੂੰ ਫੜ ਕੇ ਲੈ ਕੇ ਵੀ ਜਾਂਦੇ ਆ, ਜਦੋਂ ਵਕੀਲ ਆਉਂਦਾ, ਤੁਸੀਂ ਐਟਲੀਸਟ ਵਕੀਲ ਨੂੰ ਕਹਿ ਸਕਦੇ ਕਿ ਮੈਂ ਉਹਨਾਂ ਨੂੰ ਆਖਿਆ ਸੀਗਾ ਕਿ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਗੀ ਅੰਦਰ, ਉਹਨਾਂ ਕੋਲ ਵਾਰੰਟ ਹੈ ਨਹੀਂ ਸੀਗਾ, ਫਿਰ ਵੀ ਉਹਨਾਂ ਨੇ ਕੀਤਾ, ਫਿਰ ਵਕੀਲ ਕਹਿ ਸਕਦਾ ਕਿ ਜਦੋਂ ਤੁਸੀਂ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਉਹ ਇਲੀਗਲੀ ਕੀਤਾ ਹੋਇਆ ਸੀਗਾ, ਠੀਕ ਹੈ ਨਾ। ਸੋ ਹਾਂ, ਥੈਂਕ ਯੂ ਬਲ ਸਾਹਿਬ, ਹੋਰ ਇਹ ਕੀ ਪੁੱਛਦੇ ਨੇ ਦੇਖਦੇ ਹਾਂ। ਹੈਲੋ, ਹੈਲੋ, ਹਾਂਜੀ ਅਰਵਿੰਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸੁਰਿੰਦਰ ਜੀ, ਦੱਸੋ ਕੀ ਪੁੱਛਦੇ। ਹਾਂਜੀ, ਉਹ ਮੈਂ ਇਹ ਪੁੱਛਣਾ ਸੀਗਾ, ਤੇ ਹੁਣ 2-3 ਦਿਨ ਹੋ ਗਏ ਜਿਹੜਾ ਕਿ ਇਮੀਗ੍ਰੇਸ਼ਨ ਦਾ ਲਾ ਆਇਆ, ਉਹਦੇ ਬਾਰੇ ਕੋਈ ਜ਼ਿਆਦਾ ਸਮਝ
ਮਤਲਬ ਬੋਲਦੇ ਰਹੇ ਆ ਉਹ, ਕਈਆਂ ਨੂੰ ਸਾਨੂੰ ਨਹੀਂ ਪੂਰੀ ਸਮਝ ਆਉਂਦੀ ਉਹਦੇ ਬਾਰੇ। ਮਤਲਬ ਪੁੱਛਣਾ ਹੈ ਕਿ ਕਿਵੇਂ ਹੁਣ 7% ਤੋਂ ਕਹਿੰਦੇ ਸੀਗੇ 15% ਹੋ ਗਿਆ ਏ, ਮਤਲਬ ਇੱਥੇ ਉਹਨਾਂ ਨੂੰ ਰਹਿਣ ਦੀ ਦਿੱਤੀ ਜਾਊਗੀ ਪਰਮਿਸ਼ਨ, ਗ੍ਰੀਨ ਕਾਰਡ ਹੀ ਦਿੱਤੇ ਜਾਣਗੇ। Yeah, ਹਾਲੇ ਉਹਦਾ ਕੋਈ 100% ਸ਼ੋਅ ਨਹੀਂ, ਆਪਾਂ ਉਹਦਾ ਕੋਈ ਸੈਪਰੇਟ ਸੈਗਮੈਂਟ ਕਰਾਂਗੇ, ਇਟਸ ਨਾਟ ਫੋਰ ਦਿਸ। ਹਾਂ ਸੁਨੀਤਾ ਜੀ, ਉਹ ਅਲੱਗ ਚੀਜ਼ ਹੈਗੀ ਹੈ, ਔਰ ਨਾਲੇ ਜਿਹੜੇ ਨਾ ਕੀ ਰੀਅਲ ਨਿਊਜ਼ ਹੈ ਕੀ ਰਿਊਮਰਸ ਹੈ ਉਹਦੇ ਵਿੱਚ ਡਿਫਰੈਂਸ਼ੀਏਟ ਕਰਨਾ, ਉਹ ਅਲੱਗ ਪੂਰਾ ਐਪੀਸੋਡ ਹੈ ਉਹਦਾ। ਅੱਛਾ। ਸੋ ਹਾਂਜੀ, ਅਸੀਂ ਅੱਜ ਆਈਸ ਦੀ ਜਿਹੜੀ ਰੇਡਸ ਹੈਗੀ ਹੈ ਉਹਦੇ ਬਾਰੇ ਐਜੂਕੇਸ਼ਨ। ਥੈਂਕ ਯੂ ਜੀ, ਨੋ ਪ੍ਰੋਬਲਮ, ਨੋ ਪ੍ਰੋਬਲਮ। ਸੋ ਲੈਂਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਪ੍ਰੀਤ, ਐਂਡ ਵੀ ਵਿਲ ਬੀ ਬੈਕ। ਵੈਲਕਮ ਬੈਕ, ਸਾਰਿਆਂ ਦਾ ਫਿਰ ਸਵਾਗਤ ਹੈ। ਔਰ ਅਸੀਂ ਗੱਲ ਕਰ ਰਹੇ ਸੀ ਕਿ ਜਿਸ ਤਰ੍ਹਾਂ ਬਲ ਸਾਹਿਬ ਨੇ ਵੀ ਪੁੱਛਿਆ ਕਿ ਲੜ ਪਓ ਅਤੇ ਫਿਰ ਯੂ ਨੋ ਹੋ ਗਿਆ, ਗਲਤੀ ਹੋ ਗਈ, ਤਾਂ ਤੁਸੀਂ ਦੱਸਿਆ ਕਿ ਚਾਰਜਸ ਜਾਂ ਪ੍ਰੋਬਲਮ। ਪਤਾ ਕਿ ਆਪਾਂ ਤਾਂ ਕਹਿ ਸਕਦੇ ਹਾਂ ਕਿ ਤੁਸੀਂ ਖਾਮ ਰਹੋ, ਰਾਈਟ, ਇਹ ਜਿਹੀ ਚੀਜ਼ ਹੁੰਦੀ, ਪਰ ਹਿਊਮਨ ਐਸਪੈਕਟ ਇਹ ਹੈਗਾ ਕਿ ਅਫਕੋਰਸ ਤੁਸੀਂ ਲਾਈਕ ਗੁੱਸੇ ਹੋ ਸਕਦੇ ਹਾਂ, ਕੋਈ ਤੁਹਾਡੇ ਨਾਲ ਬਦਤਮੀਜ਼ੀ ਕਰੇ, ਤੁਸੀਂ ਤੁਹਾਡਾ ਡਰ ਵੀ ਆ, ਤੁਹਾਡੇ ਮੇ ਬੀ ਬੱਚੇ ਹੋਣ, ਤੁਸੀਂ ਪ੍ਰੋਟੈਕਸ਼ਨ ਕਰਨਾ ਚਾਹੁੰਦੇ ਹਾਂ। ਸੋ ਮੈਂ ਐਡਵਾਈਸ ਕਰਦੀ, ਹੱਸਿਓ ਨਾ, ਪਰ ਐਡਵਾਈਸ ਕਰਦੀ ਕਿ ਜਿਵੇਂ ਆਪਾਂ ਫਾਇਰ ਡਰਿੱਲ ਕਰਦੇ ਹਾਂ, ਰਾਈਟ, ਕਿਉਂਕਿ ਅੱਗ ਲੱਗ ਜੇ ਕਿਵੇਂ ਆਪਾਂ ਨਿਕਲਣਾ, ਕੀ ਐਂਟਰੈਂਸ ਹੈਗਾ, ਉਵੇਂ ਤੁਸੀਂ ਪ੍ਰੈਕਟਿਸ ਕਰੋ, ਹੈ ਨਾ। ਤੁਸੀਂ ਕਹਿ ਸਕਦੇ ਹੋ ਓਕੇ ਤੁਸੀਂ ਦਰਵਾਜ਼ਾ ਖੋਲ੍ਹੋ, ਰਿਮੇਨ ਖਾਮ ਲਈ, ਜਾਂ ਆਪਣੇ ਘਰ ਦੇ ਦਰਵਾਜ਼ੇ ਦੇ ਸਾਹਮਣੇ ਜਿਹੜੇ ਆਪਣੇ ਰਾਈਟਸ ਆ ਉਹ ਪੋਸਟ ਕਰਕੇ ਰੱਖ ਲਓ, ਰਾਈਟ, ਕਾਂਸਟੈਂਟ ਰਿਮਾਈਂਡਰ। ਅਤੇ ਆਪਣੀ ਫੈਮਿਲੀ ਨਾਲ ਵੀ ਡਿਸਕਸ਼ਨ ਕਰਨੀ ਆ ਕਿ ਲੋਕ ਆਪਣੇ ਆਹ, ਅੱਜ ਮੈਂ ਆਹ ਸੁਣਿਆ ਜਾਂ ਮੈਂ ਔਨਲਾਈਨ ਇਹ ਦੇਖਿਆ ਕਿ ਆਪਣੇ ਆਹ ਰਾਈਟਸ ਆ, ਅਤੇ ਜੇ ਮੈਂ ਭੁੱਲ ਗਿਆ ਜਾਂ ਭੁੱਲ ਗਈ, ਤੁਸੀਂ ਮੈਨੂੰ, ਤੁਸੀਂ ਵੀ ਕੁਛ ਕਹਿ ਸਕਦੇ। ਕੋਈ ਇਹ ਨਹੀਂ ਕਿ ਜਿਹੜਾ ਬੰਦੇ ਨੇ ਦਰਵਾਜ਼ਾ ਖੋਲ੍ਹਿਆ ਉਹੀ ਇਕੱਲਾ ਜਿਹੜਾ ਗੱਲ ਕਰ ਸਕਦਾ, ਪਿੱਛੇ ਕੋਈ ਕਹਿ ਸਕਦਾ ਕਿ ਤੁਹਾਡੇ ਕੋਲ ਕੋਈ ਰਾਈਟ ਹੈ ਨਹੀਂਗਾ, ਕੋਈ ਵੀ ਬੋਲ ਸਕਦਾ, ਰਾਈਟ, ਰਾਈਟ। ਸੋ ਯਾ, ਬਟ ਆਈ ਨੋ ਕਿ ਜੇ ਗਲਤੀ ਹੋ ਜਾਂਦੀ ਆ, ਯੂ ਨੋ, ਕੋਈ ਮਿਸਬਿਹੇਵਿੰਗ, ਇੱਕ ਇੱਕ ਸਭ ਤੋਂ ਬਿਗੇਸਟ ਮਿਸਟੇਕ ਜਿਹੜੀ ਲੋਕ ਭੱਜ ਜਾਂਦੇ ਆ, ਉਹਦੇ ਵਿੱਚ ਤੁਸੀਂ ਉਹੀ ਸ਼ੋਅ ਕਰ ਰਹੇ ਕਿ ਮੈਂ ਭੱਜ ਰਿਹਾ, ਅਤੇ ਉਹ ਤਾਂ ਕੋਈ ਐਡਮਿਸ਼ਨ ਬੇਸਿਕਲੀ, ਹੈ ਨਾ, ਕੋਈ ਗਲਤ ਆ, ਪਲੀਜ਼ ਉਹਨਾਂ ਨੇ ਤੁਹਾਨੂੰ ਫੜ ਲੈਣਾ, ਕਿੱਥੇ ਭੱਜੋਗੇ, ਕਿੱਥੇ ਜਾਓਗੇ, ਰਾਈਟ, ਰਾਈਟ। ਸੋ ਜੇ ਹੁਣ ਰਿਸਕ ਹੈਗਾ, ਤੁਹਾਨੂੰ ਪਤਾ ਹੀ ਰਿਸਕ ਤਾਂ ਹੈਗੇ ਹੀ ਆ, ਰਾਈਟ, ਜੇ ਉੱਥੇ ਭੱਜਣਾ ਨੀਗਾ, ਉੱਥੇ ਬਸ ਜਿਸ ਖੜੇ ਰਹੋ, ਸਟੈਚੂ ਵਾਂਗ ਖੜੇ ਰਹਿ ਜਾਓ, ਆਈ ਰਿਮੇਨ ਲਾਈਕ ਆਈ ਨੀਡ ਟੂ ਰਿਮੇਨ ਸਾਇਲੈਂਟ, ਰਾਈਟ, ਸਾਇਲੈਂਟ ਅਟਰਨੀ, ਸਾਇਲੈਂਟ ਅਟਰਨੀ, ਇਹ ਦੋ ਗੱਲਾਂ ਆਪਣੇ ਦਿਮਾਗ 'ਚ ਆ। ਐਂਡ ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਬਾਹਰ ਹੈਗੇ ਹੋ, ਯੂ ਸ਼ੁੱਡ ਆਲਵੇਜ਼ ਰਿਮੈਂਬਰ ਮੇ ਬੀ ਅਟਰਨੀਜ਼ ਨੰਬਰ ਔਰ ਸਮਥਿੰਗ। ਸੋ ਮੈਨੂੰ ਇੱਕ ਹੋਰ ਵੀ ਧਿਆਨ ਆ ਰਿਹਾ ਸੀ ਪ੍ਰੀਤ, ਕਿ ਜਿਸ ਤਰ੍ਹਾਂ ਅਸੀਂ ਕਿਹਾ ਕਿ ਅਗਰ ਤੁਸੀਂ ਰੈਸਟ ਹੋ ਹੀ ਜਾਂਦੇ ਹੋ, ਲੈ ਜਾਂਦੇ ਹੋ, ਫਿਰ ਕੀ ਕਰਨਾ? ਫਿਰ ਡਿਪੈਂਡ ਕਰਦਾ ਕਿ ਤੁਹਾਡੀ ਕੀ ਸਿਚੁਏਸ਼ਨ ਹੈਗੀ ਆ, ਠੀਕ ਆ ਨਾ। ਕਈ ਲੋਕਾਂ ਦੇ ਡਿਫਰੈਂਟ ਡਿਫਰੈਂਟ ਕੈਟਾਗੋਰੀਜ਼ ਹੁੰਦੀ ਆ, ਕਈ ਜਿਹੜੇ ਲੋਕ ਹੈਗੇ ਆ ਉਹਨਾਂ ਕੋਲ ਆਲਰੇਡੀ ਡਿਪੋਰਟੇਸ਼ਨ ਦਾ ਆਰਡਰ ਲੱਗਾ ਹੋਇਆ, ਜੇ ਉਹਨਾਂ ਡਿਪੋਰਟੇਸ਼ਨ ਆਰਡਰ ਲੱਗਾ ਹੋਇਆ, ਉਹਨਾਂ ਨੇ ਫਿਰ ਤੁਹਾਨੂੰ ਇਮੀਗ੍ਰੇਸ਼ਨ ਜੱਜ ਦੇ ਵਾਪਸ ਤੋਂ ਸਾਹਮਣੇ ਲੈ ਕੇ ਜਾਣਾ ਨੀਗਾ, ਕਿਉਂਕਿ ਉਹ ਗੱਲ ਆਲਰੇਡੀ ਹੋ ਗਈ ਆ, ਤੁਹਾਨੂੰ ਉਹ ਉਹਨਾਂ ਨੇ ਤੁਹਾਨੂੰ ਫੜੇ ਰੱਖਣਾ ਡਿਟੈਂਸ਼ਨ ਕੈਂਪ ਵਿੱਚ, ਰਾਈਟ। ਅਤੇ ਉਸ ਟਾਈਮ ਵਿੱਚ ਉਹਨਾਂ ਦਾ ਮੇਨ ਹੈਗਾ ਕਿ ਤੁਹਾਨੂੰ ਵਾਪਸ ਤੁਹਾਡੇ ਜਿਹੜੇ ਕੰਟਰੀ ਵਿੱਚ ਕਿਵੇਂ ਭੇਜਣਾ, ਠੀਕ ਆ, ਉਸ ਟਾਈਮ ਤੁਹਾਨੂੰ ਫੜੇ ਰੱਖਣਾ ਨਾ। ਫਿਰ ਵੀ ਇਹਦਾ ਇਹਦਾ ਨਹੀਂ ਮਤਲਬ ਕਿ ਤੁਸੀਂ ਕੁਛ ਨਹੀਂ ਕਰ ਸਕਦੇ, ਮੇ ਬੀ ਤੁਹਾਡਾ ਵਕੀਲ ਜਿਹੜਾ ਤੁਹਾਡਾ ਡਿਪੋਰਟੇਸ਼ਨ ਆ ਉਹਨੂੰ ਓਵਰਟਰਨ ਕਰ ਸਕਦਾ, ਰਾਈਟ, ਕੋਈ ਕੋਸ਼ਿਸ਼ ਤਾਂ ਕਰ ਸਕਦੇ, ਲੱਗੀ ਰਹਿੰਦੀ ਆ। ਬਟ ਜੇ ਤੁਹਾਡੇ ਕੋਲ ਆਲਰੇਡੀ ਡਿਪੋਰਟੇਸ਼ਨ ਹੈਗਾ, ਉਹਨਾਂ ਦਾ ਹੈਗਾ ਮਕਸਦ ਇਹ ਆ ਕਿ ਤੁਹਾਡਾ ਤੁਹਾਡੇ ਕੋਲ ਪਾਸਪੋਰਟ ਹੈਗਾ, ਜੇ ਨਹੀਂ ਹੈਗਾ ਤੁਹਾਡਾ ਪਾਸਪੋਰਟ ਆਰਡਰ ਕਰਾਉਣਾ ਪੈਣਾ, ਠੀਕ ਹੈ ਨਾ। ਜੇ ਉਹ ਪਾਸਪੋਰਟ ਇੱਕ ਵਾਰੀ ਮਿਲ ਜਾਂਦਾ, ਕਈ ਵਾਰ ਉਹਦੇ ਮਹੀਨੇ ਕਿ ਮੈਨੀ ਮੈਨੀ ਮੰਥਸ ਲੱਗ ਜਾਂਦੇ ਆ, ਰਾਈਟ, ਪਰ ਤੁਸੀਂ ਉਹਦੇ ਵਿੱਚ ਡਿਟੈਂਸ਼ਨ ਸੈਂਟਰ ਵਿੱਚ ਤੁਸੀਂ ਹੁੰਦੇ ਆ, ਅਨਲੈਸ ਤੁਹਾਡਾ ਵਕੀਲ ਕੋਈ ਨਾ ਕੋਈ ਤਰੀਕੇ ਵਿੱਚ ਜਿਹੜਾ ਡਿਪੋਰਟੇਸ਼ਨ ਨੂੰ ਰਿਮੂਵ ਕਰਦੇ, ਫਿਰ ਤੁਸੀਂ ਮੇ ਬੀ ਬੇਲ 'ਚ ਬਾਹਰ ਆ ਜਾਓ, ਹੈ ਨਾ, ਪਰ ਉਹ ਤਾਂ ਸੈਪਰੇਟ ਆਪਾਂ ਗੱਲ ਕਰ ਸਕਦੇ ਹਾਂ, ਰਾਈਟ। ਪਰ ਫਿਰ ਤੁਹਾਨੂੰ ਵਾਪਸ ਭੇਜ ਦਿੰਦੇ, ਕਈ ਆਈਸ 'ਤੇ ਖੁਦ ਪਲੇਨ ਹੁੰਦੇ ਆ, ਰਾਈਟ, ਜਿਹੜੇ ਲੋਕਾਂ ਨੂੰ ਵਾਪਸ ਲੈ ਕੇ ਜਾ ਰਹੇ, ਜਾਂ ਲਾਈਕ ਕਮਰਸ਼ਲ ਫਲਾਈਟ ਜਿਹੜੀ ਰੈਗੂਲਰ ਫਲਾਈਟ ਹੁੰਦੀ, ਆਈ ਥਿੰਕ ਆਮ ਨਾ 100% ਸ਼ੋਰ, ਬਟ ਆਈ ਥਿੰਕ ਅਪ ਟੂ 2 ਜਾਣੇ ਉਹ ਲੈ ਕੇ ਜਾ ਸਕਦੇ ਹੱਥ ਕੜੀਆਂ ਨਾਲ, ਰਾਈਟ, ਜਾਂ ਉਹਨਾਂ ਨੂੰ ਪਲੇਨ 'ਚ ਪਾ ਤਾ ਕਿ ਤੁਸੀਂ ਜਾਓ। ਸੋ ਜੇ ਤੁਹਾਡਾ ਡਿਪੋਰਟੇਸ਼ਨ ਲੱਗਾ ਹੋਇਆ, ਤੁਹਾਡੇ ਚਾਂਸਿਸ ਆਲਰੇਡੀ ਸਲਿਮ ਆ, ਕਿਉਂ? ਬਿਕੋਜ਼ ਕਿਤੇ ਨਾ ਕਿਤੇ ਤੁਸੀਂ ਜੱਜ ਦੇ ਸਾਹਮਣੇ ਸੀਗੇ ਪਹਿਲੇ, ਮਤਲਬ ਡਿਸੀਜਨ ਤਾਂ ਹੋ ਚੁੱਕਾ ਨਾ ਤੁਹਾਡੇ ਬਾਰੇ, ਜੋ ਵੀ ਤੁਸੀਂ ਮੰਗ ਰਹੇ ਸੀਗੇ ਉਹ ਆਲਰੇਡੀ ਡਿਨਾਈ ਹੋ ਗਿਆ। ਬਟ ਕਈ ਵਾਰ ਡਿਪੋਰਟੇਸ਼ਨ ਲੋਕਾਂ ਨੇ ਲੱਗੇ ਹੁੰਦੇ, ਤੁਹਾਨੂੰ ਪਤਾ ਨਹੀਂ ਹੁੰਦਾ, ਕਿਉਂਕਿ ਉਹ ਸਿੰਪਲ ਹੁੰਦਾ ਕਿ ਮੇ ਬੀ ਉਹ ਆਪਣੀ ਹੀਅਰਿੰਗ 'ਤੇ ਨਹੀਂ ਗਏ, ਰਾਈਟ। ਸੋ ਉਹ ਤਾਂ ਥੋੜ੍ਹਾ ਜਿਹਾ ਈਜ਼ੀ ਹੁੰਦਾ, ਰਾਈਟ, ਆਪਾਂ ਉਹ ਤਾਂ ਕੁਛ ਕਰ ਸਕਦੇ ਹਾਂ। ਬਟ ਜੇ ਤੁਹਾਡੇ ਕੋਲ ਨਹੀਂ ਡਿਪੋਰਟੇਸ਼ਨ ਲੱਗਾ ਜੀ, ਫਿਰ ਤੁਹਾਨੂੰ ਇਮੀਗ੍ਰੇਸ਼ਨ ਜੱਜ ਨੇ ਆਰਡਰ ਦੇਣਾ, ਰਾਈਟ, ਅਤੇ ਤੁਹਾਨੂੰ ਇਮੀਗ੍ਰੇਸ਼ਨ ਜੱਜ ਦੇ ਸਾਹਮਣੇ ਜਾਇਆ ਜਾਊਗਾ। ਉਦੋਂ ਤੁਹਾਨੂੰ ਓਪਰਚੁਨਿਟੀ ਮਿਲਦੀ ਕਿ ਹਾਂ ਮੈਂ, ਤੁਸੀਂ ਕੀ ਡਿਫੈਂਸ ਆ ਤੁਹਾਡਾ, ਅਸਾਈਲਮ ਆ, ਮੈਰਿਜ ਆ, ਜੋ ਵੀ ਤੁਹਾਡਾ ਡਿਫੈਂਸ ਹੈਗਾ, ਫਿਰ ਉਹ ਜੱਜ ਦੇ ਸਾਹਮਣੇ ਜਾਏਗਾ।
ਸੋ ਉਸ ਵੇਲੇ ਤੁਹਾਡਾ ਅਟਾਰਨੀ ਤੁਹਾਨੂੰ ਐਕਸਪਲੇਨ ਕਰ ਸਕਦਾ ਹੈ, ਯੂ ਗੈਟ ਦੈਟ ਓਪਰਚੁਨਿਟੀ ਕਿ ਤੁਸੀਂ ਦੁਬਾਰਾ ਰਾਈਟ. ਇੱਕ ਹੋਰ ਜਿਹੜਾ ਕਿ ਕਈ ਵਾਰੀ ਲੈ ਜਾਂਦੇ ਹੈ ਐਂਡ ਦੈਨ ਬੜੀ ਵਾਰੀ ਸੁਣਿਆ ਕਿ ਫੈਮਲੀਜ਼ ਨੂੰ ਪਤਾ ਹੀ ਨਹੀਂ ਕਿੱਥੇ ਲੈ ਕੇ, ਫਿਰ ਫੈਮਲੀਜ਼ ਕੀ ਕਰਨ? ਬਹੁਤ ਜ਼ਰੂਰੀ ਗੱਲ ਆ. ਸੋ ਜੇ ਤੁਹਾਡੇ ਕੋਲ ਕਈ ਜਿਹੜੇ ਅਨਡਾਕੂਮੈਂਟਡ ਆਉਂਦੇ ਆ ਅਤੇ ਉਹਨਾਂ ਨੇ ਹਾਲੇ ਕੋਈ ਚੀਜ਼ ਲਈ ਅਪਲਾਈ ਨਹੀਂ ਕੀਤਾ, ਉਹਨਾਂ ਕੋਲ ਮੋਸਟ ਲਾਈਕਲੀ ਏ ਨੰਬਰ ਹੈ ਨਹੀਂਗਾ, ਉਹਨੂੰ ਏਲੀਅਨ ਨੰਬਰ ਕਹਿੰਦੇ, ਆਪਾਂ ਸੁਣਿਆ ਹੋਣਾ ਸੋਸ਼ਲ ਸਿਕਿਉਰਿਟੀ ਵਾਂਗੂ ਏ ਨੰਬਰ, ਹੈ ਨਾ? ਸੋ ਪਰ ਜਿਹੜੇ ਲੋਕਾਂ ਦੀ ਡਿਪੋਟੇਸ਼ਨ ਉਹਦੀ ਲੱਗੀ ਵੀ ਆ ਉਹਨਾਂ ਦੇ ਏ ਨੰਬਰ ਹੈਗੇ ਆ, ਰਾਈਟ? ਸੋ ਆਪਣੀ ਫੈਮਿਲੀ ਮੈਂਬਰ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਏ ਨੰਬਰ ਕੀ ਆ, ਬਿਕੋਜ਼ ਜਦੋਂ ਤੁਹਾਨੂੰ ਡਿਟੇਨ ਕਰਦੇ ਆ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਹੜੀ ਫੈਸਿਲਿਟੀ ਵਿੱਚ ਹੈਗੇ ਆ, ਰਾਈਟ? ਕਈ ਵਾਰ ਤੁਹਾਨੂੰ ਫੈਸਿਲਿਟੀ ਤੋਂ ਮੂਵ ਵੀ ਕਰਦੇ ਰਹਿੰਦੇ ਆ ਇੱਕ ਦਿਨ, ਹਾਂ ਤੁਸੀਂ. ਸੋ ਤੁਸੀਂ ਜਿਹੜੀ ਹੋਟਲਾਈਨ 'ਤੇ ਫੋਨ ਕਰ ਸਕਦੇ ਆ ਏ ਨੰਬਰ ਪਾ ਕੇ, ਤੁਹਾਨੂੰ ਪਤਾ ਲੱਗ ਜਾਂਦਾ ਕਿ ਬੰਦਾ ਆਹ ਡਿਟੈਂਸ਼ਨ 'ਤੇ ਆ, ਰਾਈਟ? ਸੋ ਇਹ ਅਤੇ ਨਾਲੇ ਜਿਹੜੀ ਤੁਹਾਡੀ ਫੈਮਿਲੀ ਮੈਂਬਰ ਉਹਨਾਂ ਨੂੰ ਕੋਈ ਵਕੀਲ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਕਿ ਇਹਨੂੰ ਆਪਾਂ ਫੋਨ ਕਰਨਾ ਅਤੇ ਇਹ ਵਕੀਲ ਨੂੰ ਪਤਾ ਲੱਗੇ ਕਿ ਤੁਸੀਂ ਜਾ ਕੇ ਉਹਨਾਂ ਨੂੰ ਮਿਲੋ. ਸੋ ਯੂਜੂਲੀ ਦੇ ਇਜ਼ ਆਲਵੇਜ਼ ਅ ਵੇ ਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ, ਬਿਕੋਜ਼ ਮੈਂ ਬੜੀ ਵਾਰੀ ਇਹ ਸੁਣਿਆ ਕਿ ਸਾਨੂੰ ਪਤਾ ਹੀ ਨਹੀਂ ਕਿ ਉਹ ਕਿੱਥੇ ਹੈ, ਕਈ ਵਾਰ ਸਿਸਟਮ ਅਪਡੇਟ ਵੀ ਨਹੀਂ ਹੁੰਦੇ, ਰਾਈਟ? ਬਟ ਮੋਸਟ ਆਫ ਦ ਟਾਈਮ ਜੋ ਤੁਸੀਂ ਪਤਾ ਕਰਦੇ ਆ ਵਿੱਚ ਪਤਾ, ਥਰੂ ਅਟਾਰਨੀ ਦੇਰ ਇਜ਼ ਅ ਪੋਸਿਬਿਲਿਟੀ, ਪਰ ਤੁਸੀਂ ਖੁਦ ਵੀ ਹਾਟਲਾਈਨ ਫੋਨ ਕਰ ਸਕਦੇ ਆ, ਪਰ ਐਟਲੀਸਟ ਵਕੀਲ ਨੂੰ ਫਿਰ ਡਿਫਰੈਂਟ ਰਸਤੇ ਪਤਾ ਹੋਊ, ਪਤਾ ਲੱਗ ਜਾਏਗਾ ਕਿਤੇ ਨਾ ਕਿੱਥੇ ਬੰਦਾ ਹੈਗਾ, ਰਾਈਟ? ਅਤੇ ਦੂਸਰੀ ਗੱਲ ਆਪਣੀ ਜਿਹੜੀ ਫਾਈਲ ਆ, ਜੇ ਤੁਹਾਡੇ ਕੋਲ ਕੋਈ ਫਾਈਲ ਇਮੀਗ੍ਰੇਸ਼ਨ ਦੀ ਹੈਗੀ ਆ ਉਹ ਤਿਆਰ ਰੱਖੋ, ਰਾਈਟ? ਕਿਉਂਕਿ ਲੈਟਸ ਸੇ ਕਿ ਤੁਹਾਡਾ ਤੁਸੀਂ ਨਿਊ ਜਰਸੀ ਵਿੱਚ ਅਤੇ ਵਕੀਲ ਹੈਗਾ ਨਿਊਯਾਰਕ ਬੈਠਾ, ਰਾਈਟ? ਅਤੇ ਤੁਹਾਡਾ ਡਿਪੋਟੇਸ਼ਨ ਤੁਹਾਡੀ ਨਿਊ ਜਰਸੀ ਵਿੱਚ ਹੋਈ ਸੀਗੀ ਜਾਂ ਕੈਲੀਫੋਰਨੀਆ ਵਿੱਚ ਹੋਈ ਸੀਗੀ, ਹੁਣ ਉਹ ਵੇਟ ਕਰਨਗੇ ਫਾਈਲ ਲੈ ਕੇ ਆਉਣਗੇ, ਰਾਈਟ? ਜੇ ਤੁਹਾਡੀ ਫਾਈਲ ਆਲਰੇਡੀ ਪੂਰੀ ਹੈਗੀ ਆ, ਹੁਣ ਉਹ ਦੇਖ ਸਕਦੇ ਆ ਕਿ ਹਾਂ ਬਈ ਮੈਂ ਤੁਹਾਡੇ ਲਈ ਆਹ ਕਰ ਸਕਦਾ ਜਾਂ ਨਹੀਂ. ਸੋ ਆਪਣੇ ਕੋਲ ਇੱਕ ਕਾਪੀ ਉਹਦੀ ਜ਼ਰੂਰ ਹੋਣੀ ਚਾਹੀਦੀ ਆ, ਸੇਵਡ, ਐਂਡ ਐਵਰੀਬਡੀ ਸ਼ੁਡ ਨੋ ਐਟ ਹੋਮ, ਸਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਪਈ ਹੈ. ਸੋ ਗ੍ਰੇਟ ਟਿਪਸ ਐਕਚੁਲੀ, ਕਿ ਸਾਰੇ ਐਕਚੁਲੀ ਤਾਂ ਆਈ ਥਿੰਕ ਕੋਈ ਜਿਵੇਂ ਤੁਸੀਂ ਪਹਿਲੇ ਵੀ ਕਿਹਾ ਕਿ ਆਪਸ 'ਚ ਗੱਲ ਹੋਈ, ਔਰ ਉਹ ਫਾਇਰ ਡਰਿਲ ਵਾਲੀ ਗੱਲ ਮੈਨੂੰ ਤਾਂ ਬੜੀ ਸਹੀ ਲੱਗ ਰਹੀ ਹੈ ਕਿ ਰਿਸਕ ਤਾਂ ਹੈ ਹੀ ਹੈ ਨਾ, ਯਾ ਵੀ ਆਰ ਦੇਰ ਇਜ਼ ਸਮਥਿੰਗ ਵੀ ਆਰ ਗੋਇੰਗ ਅਗੇਂਸਟ ਦ ਲਾ, ਯਾ ਸੋ ਵਾਈ ਨਾਟ ਬੀ ਪ੍ਰਿਪੇਅਰਡ ਫੋਰ ਇਟ, ਯਾ ਜਸਟ ਬਿਕੋਜ਼ ਤੁਸੀਂ ਅਨਡਾਕੂਮੈਂਟਡ ਆ, ਯੂ ਨੋ, ਹਾਂ ਓਕੇ, ਆਈਸ ਕਹਿੰਦੀ ਕਿ ਤੁਸੀਂ ਇਮੀਗ੍ਰੇਸ਼ਨ ਲਾ ਤੋੜੇ ਆ, ਪਰ ਇਹਦਾ ਇਹ ਨਹੀਂ ਮਤਲਬ ਕਿ ਤੁਹਾਡੇ ਸਾਰੇ ਕੰਸਟੀਟਿਊਸ਼ਨਲ ਜਿਹੜੇ ਰਾਈਟਸ ਆ ਉਹ ਬਾਹਰ ਗਏ ਆ, ਰਾਈਟ? ਬਿਕੋਜ਼ ਸਭ ਤੋਂ ਵੱਡੇ ਵੱਡੇ ਕ੍ਰਿਮੀਨਲ ਤੁਸੀਂ ਦੇਖ ਲਓ, ਰਾਈਟ, ਜਿਹੜੇ ਕੋਈ ਉਹਨਾਂ ਨੂੰ ਵੀ ਰਾਈਟਸ ਹੁੰਦੇ ਆ, ਰਾਈਟ? ਬਿਲਕੁਲ. ਸੋ ਇਹ ਤਾਂ ਆਪਣੇ ਬੈਸਟ ਥਿੰਗ ਆ, ਦਰਵਾਜ਼ੇ 'ਤੇ ਲਾ ਦਿਓ. ਅਤੇ ਮੈਨੂੰ ਪਤਾ ਕਿ ਜਿਹੜੇ ਆਈ ਥਿੰਕ ACLU ਜਾਂ ਕੋਈ ਵੀ ਜਿਹੜੀ ਔਰਗਨਾਈਜੇਸ਼ਨਸ ਆ ਨਾ, ਉਹਨਾਂ ਨੇ ਜਿਹੜੇ ਨੋ ਯੂਅਰ ਰਾਈਟਸ ਨੇ ਡਿਫਰੈਂਟ ਡਿਫਰੈਂਟ ਲੈਂਗੁਏਜਿਸ ਵਿੱਚ, ਪੰਜਾਬੀ ਵਿੱਚ ਆ, ਹਿੰਦੀ ਵਿੱਚ ਆ, ਉਰਦੂ, ਕੁਛ ਵੀ ਲੈਂਗੁਏਜ ਹੈਗਾ, ਤੁਸੀਂ ਉਹਨੂੰ ਚਿਪਕਾ ਕੇ ਆਪਣੇ ਫਰੰਟ ਡੋਰ 'ਤੇ ਅੰਦਰ ਲੱਖ ਲਓ, ਤੁਸੀਂ ਦੇਖ ਸਕਦੇ ਹਾਂ, ਤੁਹਾਨੂੰ ਯਾਦ ਰਹੇ. ਵੈਰੀ ਨਾਈਸ. ਸੋ ਲੈਟ ਮੀ ਟੇਕ ਕਪਲ ਆਫ ਕਾਲਸ ਜਿਹੜੇ ਪੁੱਛ ਰਹੇ ਨੇ ਕੀ ਕਹਿ ਰਹੇ ਨੇ. ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ. ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਿਹਾ? ਗੁਰਦਾਨ ਸਿੰਘ ਬੋਲਦਾ ਜੀ. ਹਾਂਜੀ, ਸਵਾਗਤ ਹੈ, ਦੱਸੋ ਕੀ ਕਹਿੰਦੇ ਹੋ? ਮੈਂ ਵੀ ਪੁੱਛਣਾ ਹੈ, ਕੁਛ ਤੇ ਲੋਕੀ ਆਫਗਾਵਾਂ ਬਹੁਤ ਡੰਦੇ ਆ ਵੀ ਜਿੱਦਾਂ ਰਿਚਮੰਡ ਤੋਂ ਕੋਈ ਕਰੀ ਜਾਂਦਾ ਅੱਜ 40 ਚਾੜਦੇ ਆ, 50 ਚਾੜਦੇ ਆ ਫੜ ਕੇ, ਵੀ ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ ਕੋਲ ਪਹੁੰਚੀ ਹੈ? ਮੈਨੂੰ ਸੁਣਿਆ ਨਹੀਂ ਚਾਹੀਦਾ. ਕਹਿੰਦੇ ਨੇ ਵੀ ਕਿੰਨੇ ਸਾਰੇ ਸੁਣਨ ਜਾ ਰਹੇ 40 ਚਲੇ ਗਏ 50, ਇਸ ਤਰ੍ਹਾਂ ਲਾਈਕ ਰਿਊਮਰਸ, ਆਈ ਥਿੰਕ ਕਿੰਨਾ ਸਰਕੂਲੇਟ ਹੋ ਜਾਂਦੀ ਹੈ ਵੀ ਇੱਥੋਂ ਰਿਚਮੰਡ ਹਿਲ ਤੋਂ ਇੰਨੇ ਬੰਦੇ ਲੈ ਗਏ, ਤੁਹਾਡੇ ਤੱਕ ਵੀ ਉਹ ਨਿਊਜ਼ ਪਹੁੰਚੀ ਹੈ ਕਿ ਨਹੀਂ? ਆਈ ਥਿੰਕ ਇਟਸ ਅ ਵੈਰੀ ਗੁੱਡ ਕੁਐਸਚਨ, ਬਿਕੋਜ਼ ਬਹੁਤ ਸਾਰਾ ਕੁਝ ਤਾਂ ਉਹਦੇ ਵਿੱਚ ਸਿਰਫ ਆਈ ਡੋਨਟ ਥਿੰਕ ਇਟਸ ਅ ਰਿਐਲਿਟੀ. ਸੋ ਮੋਨੀਟਰ ਕਰਨਾ ਪੈਂਦਾ ਨਾ ਜਦੋਂ ਤੁਸੀਂ ਕਿਸੇ ਨੂੰ ਅਰੈਸਟ ਕਰਦੇ ਆ. ਤੁਹਾਡੀ ਆਵਾਜ਼ ਕਲੀਅਰ ਨਹੀਂ ਹੈ, ਪਲੀਜ਼ ਮਾਊਥਪੀਸ ਤੇ ਕੀ ਕਹਿ ਰਹੇ ਹੋ ਤੁਸੀਂ? ਮੈਂ ਕਿਹਾ ਜੀ ਕਈ ਵੈਸੇ ਹੀ ਖੋਲ ਬਹੁਤ ਡਾ ਦਿੰਦੇ ਆ ਕਿ ਅੱਜ ਇੰਨੇ ਫੜਦੇ ਆ ਰਾਤ ਨੂੰ, ਹਾਂਜੀ ਹਾਂਜੀ, ਚੜਦੇ ਆ ਰਾਈਟ, ਇੱਕ ਕੇਸ ਹੁੰਦਾ ਹੈ ਤੇ ਉਹ ਕਿੰਨਾ ਨੰਬਰ ਬਣ ਜਾ. ਪਰ ਆਪਣੇ ਇੱਕ ਗੱਲ ਯਾਦ ਰੱਖੋ ਕਿ ਅੱਜ ਜਿਹੜੀ ਆਪਾਂ ਸੁਣ ਰਹੇ ਹਾਂ ਹੁਣ ਆਈਸ ਰੇਡਸ ਹੋ ਰਹੀਆਂ, ਪਰ ਇਹ ਆਈਸ ਰੇਡਸ ਚੱਲੀ ਜਾ ਰਹੀਆਂ, ਐਵਰੀ ਡੇ ਹੁੰਦੀਆਂ, ਐਵਰੀ ਡੇ, ਰਾਈਟ? ਹੁਣ ਰਾਈਟ ਨਾ ਮੀਡੀਆ ਨੇ ਫੜੀ ਵੀ ਆ, ਬਿਕੋਜ਼ ਅਗੇਨ ਆਪਣਾ ਜਿਹੜਾ ਪ੍ਰੈਜ਼ੀਡੈਂਟ ਆ, ਰਾਈਟ, ਉਹਨੇ ਇਹ ਇਸ਼ੂ ਬਿਗ ਇਸ਼ੂ ਬਣਾਇਆ ਹੋਇਆ, ਪਰ ਆਪਾਂ ਇਹ ਨਹੀਂ ਰਿਅਲਾਈਜ਼ ਕਰ ਰਹੇ ਕਿ ਦਿਸ ਇਜ਼ ਹੈਪਨਿੰਗ ਐਵਰੀ ਸਿੰਗਲ ਡੇ, ਲੋਕਾਂ ਨੂੰ ਲੱਭ ਰਹੇ ਆ ਉਹਨਾਂ ਦੀ ਜੋਬ 'ਤੇ ਜਾਂ ਕਿਤੇ ਵੀ ਆ. ਬਟ ਆਪਾਂ ਜਿਹੜੇ ਜਿਹਨੂੰ ਅਰੈਸਟ ਕਰਦੇ ਆ ਉਹ ਆਈਸ ਵਾਲੇ ਯੂਜਲੀ ਉਸ ਦੱਸਦੇ ਆ ਕਿ ਰਿਪੋਰਟ ਕਰਦੇ ਕਿ ਇੰਨੇ ਲੋਕ ਫੜੇ ਆ ਕਿ ਨਹੀਂ ਫੜੇ. ਉਹਦਾ ਮੈਂ ਲੋਕਾਂ ਨੂੰ ਕਹਿੰਦੀ ਹੁੰਦੀ ਕਿ ਉਹਦੇ ਜਿਹੜੇ ਨੰਬਰਸ ਆ ਨਾ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਨਾ ਦਿਓ, ਕਿਉਂਕਿ ਨੰਬਰ 1 ਉਹ ਮੇ ਬੀ ਇਨਫੋਰਮੇਸ਼ਨ ਨਾ ਕਰੈਕਟ ਹੋਏ, ਜਾਂ ਦੂਸਰੀ ਗੱਲ ਉਹ ਇਨਫੋਰਮੇਸ਼ਨ ਮੇ ਬੀ ਸੇਮ ਹੋਏ, ਲਾਈਕ ਲੈਟਸ ਸੇ ਆਹ ਏਰੀਆ ਵਿੱਚ 3 ਫੜੇ ਆ, ਪਰ ਮੇ ਬੀ ਐਵਰੀ ਹਫ਼ਤੇ ਉਹ 3 ਫੜਦੇ ਆ, ਰਾਈਟ? ਕੋਈ ਨਵੀਂ ਨਿਊਜ਼ ਨੀਗੀ. ਸੋ ਆਪਣੇ 'ਤੇ ਫੋਕਸ ਰੱਖੋ, ਬਿਕੋਜ਼ ਜੇ ਤੁਹਾਡਾ ਘਰ ਰਿਚਮੰਡ ਹਿੱਲ ਦਾ, ਤੁਸੀਂ ਕਿੱਥੇ ਹੁਣ ਜਾਓਗੇ? ਉੱਥੇ ਰਹਿਣਾ ਹੈ ਨਾ. ਸੋ ਜਸਟ ਨੋ ਯੂਅਰ ਰਾਈਟਸ, ਐਂਡ ਉਹ ਚੀਜ਼ਾਂ ਆਈ ਵੁੱਡ, ਜ਼ਰੂਰੀ ਤਾਂ ਹੈਗੀ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਪਰ ਉਹ 'ਤੇ ਜ਼ਿਆਦਾ ਗੌਰ ਨਾ ਕਰੋ. ਠੀਕ ਹੈ, ਹਾਂਜੀ, ਠੀਕ ਹੈ ਜੀ, ਥੈਂਕ ਯੂ.
बैक ਸਾਰਿਆਂ ਦਾ ਫਿਰ ਸਵਾਗਤ ਹੈ। ਬਹੁਤ ਥੋੜਾ ਜਿਹਾ ਸਮਾਂ ਰਿਹਾ ਐਂਡ ਪਤਾ ਹੀ ਨਹੀਂ ਲੱਗਿਆ ਕਿਸ ਤਰ੍ਹਾਂ ਸਮਾਂ ਬੀਤ ਗਿਆ, ਪਰ ਬੜੇ ਸਾਰੇ ਹੁਣੇ ਕਾਲਸ ਆ ਰਹੀਆਂ, ਸੋ ਲੈਟਸ ਕੁਇਕਲੀ ਟੇਕ ਇਫ ਦੇ ਹੈਵ ਸਮ ਕੁਐਸਚਨਸ। ਹੈਲੋ, ਪਲੀਜ਼ ਫੋਨ ਵੱਲ ਧਿਆਨ ਦਿਓ ਜਦੋਂ ਤੁਸੀਂ ਕਾਲ ਕਰੋ। ਹੈਲੋ, ਹਾਂਜੀ, ਮੈਨੂੰ ਫੇਰ ਹੋਣਾ ਪਿਆ ਜੀ। ਇਸ ਦਾ ਫੁੱਲ ਫਾਰਮ ਕੀ ਹੈ ਜੀ? ਹਾਂਜੀ, ਇਸ ਦਾ ਪੂਰਾ ਨਾਮ ਕੀ ਹੈ ਜੀ? ICE Customs Enforcement, Immigration Customs Enforcement. Immigration Customs. ਹਾਂਜੀ, ਦੂਜਾ ਜੇ ਮੰਨ ਲਓ ਜਿਹੜਾ ਵੀ ਡੈਪੋਟੇਸ਼ਨ ਲੱਗੀ ਆ ਉਹਦਾ ਇਹ ਵਾਰੰਟ ਲੈ ਕੇ ਆਉਣਗੇ? ਨਾ, ਓਕੇ, ਸੋ ਨਹੀਂ ਨਾਲ ਹੀ ਇਹਦੇ ਲੱਗਦਾ ਸਵਾਲ ਕੀ ਹੈ ਕਿ ਜਿੱਥੇ ਡੈਪੋਟੇਸ਼ਨ ਲੱਗੀ ਆ ਉਹ ਆਪਣੀ ਫੈਮਿਲੀ ਨਾਲ ਰਹਿ ਰਿਹਾ, ਜਿਸ ਤਰ੍ਹਾਂ ਮੈਂ ਸੁਣ ਰਿਹਾ ਹੈਗਾ ਡਿਪੋਰਟੇਸ਼ਨ ਲੱਗਣੀ ਹੋਣੀ ਚਾਹੀਦੀ ਆ। ਸੋ ਕਈ ਵਾਰ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਕਿ ਜੁਆਇੰਟ ਫੈਮਿਲੀ ਹੁੰਦੀ ਹੈ, ਇੱਕ ਦੇ ਡਿਪੋਰਟੇਸ਼ਨ ਲੱਗੀ ਵੀ ਪਰ ਬਾਕੀਆਂ ਦੇ ਨਹੀਂ ਲੱਗੀ, ਪਰ ਇਹਦਾ ਇਹ ਨਹੀਂ ਮਤਲਬ ਕਿ ਜੇ ਉਹਨੂੰ ਆ ਕੇ ਫੜ ਰਹੇ ਆ ਜਿਹਦੇ ਡਿਪੋਰਟੇਸ਼ਨ ਲੱਗੀ ਹੈ ਉਹ ਬਾਕੀਆਂ ਨੂੰ ਵੀ ਨਾਲ ਫੜ ਸਕਦੇ ਆ, ਰਾਈਟ? ਸੋ ਪਰ ਉਹਨਾਂ ਦੇ ਹਰੇਕ ਕੇਸ ਡਿਫਰੈਂਟ ਹੋਣਗੇ ਕਿਉਂਕਿ ਇਹਦਾ ਡਿਪੋਰਟੇਸ਼ਨ ਲੱਗਿਆ ਹੋਇਆ। ਮੇਰਾ ਸਵਾਲ ਅੰਦੂਰਾ ਰਹਿ ਗਿਆ ਜੀ, ਡੈਪੋਰਟੇਸ਼ਨ ਤੇ ਲੱਗੀ ਇੱਕ ਦੀ ਵੀ ਇੰਪੈਕਟ ਹੋਏਗਾ ਜਿਹੜਾ ਉਹਨੂੰ? ਹਾਂਜੀ, ਗੋ ਅਹੈਡ। ਉਹਨਾਂ ਦਾ ਪਰਿਵਾਰ ਜਿਹੜਾ ਉਹਦੇ ਤੇ ਕੋਈ ਡੈਪੋਰਟੇਸ਼ਨ ਨਹੀਂ, ਪਰ ਬੱਚੇ ਬਾਅਦ ਚ ਹੋ ਗਏ, ਡੈਪੋਰਟੇਸ਼ਨ ਲੱਗੀ ਰਹੀ, ਉਹ ਪਰਿਵਾਰ ਗਿਲਟੀ ਹੋ ਗਿਆ ਵੀ ਇਹ ਬੰਦੇ ਨੂੰ ਰੱਖਿਆ ਕਿਉਂ, ਇਹੋ ਜੀ ਗੱਲ ਹੈਗੀ? ਨਹੀਂ ਇਹੋ ਜੀ ਕੋਈ ਗੱਲ ਨਹੀਂ। ਉਹ ਉਦੋਂ ਇਸ਼ੂ ਹੁੰਦਾ ਜੇ ਤੁਸੀਂ ਲਾਈਕ ਲੈਟਸ ਸੇ ਉਹ ਅੰਦਰ ਆ ਰਹੇ ਆ ਅਰੈਸਟ ਕਰਨ ਨੂੰ ਤੇ ਉਹਨਾਂ ਕੋਲ ਰੀਜ਼ਨ ਹੈਗਾ, ਵਾਰੰਟ ਹੈਗਾ ਤੇ ਤੁਸੀਂ ਰੋਕ ਰਹੇ ਆ, ਫਿਰ ਡਿਫਰੈਂਟ ਸਟੋਰੀ ਆ, ਰਾਈਟ? ਚਾਰਜਸ ਵਾਕਰ ਲੱਗ ਜਾਏਗਾ, ਰਾਈਟ? ਰਾਈਟ, ਓਬੇ ਨਹੀਂ ਕੀਤਾ। ਓਬੇ ਨਹੀਂ ਕੀਤਾ, ਸਵਾਲ ਹੈ ਤੁਹਾਨੂੰ ਜੀ। ਹਾਂਜੀ, ਡੈਪੋਰਟੇਸ਼ਨ ਲੱਗੇ ਤੇ ਵੀ ਉਹ ਕੋਈ ਚਾਰਾ ਚੋਰੀ ਕਰ ਸਕਦਾ ਪਹਿਲਾਂ ਜੀ, ਆਪਣਾ ਵਾਪਸ ਜਾਣ ਤੋਂ ਪਹਿਲਾਂ ਪਹਿਲਾਂ ਜਾਂ ਅਰੈਸਟ ਹੋਣ ਤੋਂ ਪਹਿਲਾਂ ਪਹਿਲਾਂ ਕੀ ਕਰ ਸਕਦਾ ਡੈਪੋਰਟੇਸ਼ਨ ਤੋਂ ਪਹਿਲਾਂ? ਪਹਿਲਾਂ ਕੋਈ ਫੇਰ ਕੋਰਟ ਕਚਹਿਰੀ 'ਚ ਜਾ ਸਕਦਾ? ਨਹੀਂ, ਉਹੀ ਦੱਸਿਆ ਸੀ ਨਾ ਇਹਨਾਂ ਨੇ ਪਹਿਲੇ ਕਿ ਉਹ ਡਿਸੀਜਨ ਹੋ ਚੁੱਕਾ ਹੈ ਡੈਪੋਰਟੇਸ਼ਨ ਅਗਰ ਲੱਗੀ ਹੋਈ ਹੈ, ਪਰ ਦੁਬਾਰਾ ਜੱਜ ਦੇ, ਬਟ ਸਟਿਲ ਤੁਸੀਂ ਅਪੀਲ। ਕਈ ਲੋਕਾਂ ਦੇ ਜਿਹੜੀ ਡਿਪੋਰਟੇਸ਼ਨ ਲੱਗੀ ਹੁੰਦੀ ਆ, ਕਈ ਵਾਰ ਉਹ ਡਿਪੋਰਟੇਸ਼ਨ ਨੂੰ ਉਹਨੂੰ ਕਹਿੰਦੇ ਵੇਕੇਟ ਕਰ ਸਕਦੇ ਆ ਆਰਡਰ ਨੂੰ, ਪਰ ਉਹ ਸਾਰਿਆਂ ਲਈ ਨਹੀਂ ਹੁੰਦਾ, ਉਹ ਡਿਪੈਂਡ ਕਰਦਾ। ਤੇ ਤਾਂ ਹੀ ਤੁਹਾਨੂੰ ਵਕੀਲ ਨੂੰ ਆਪਣੀ ਪੂਰੀ ਫਾਈਲ ਦਿਖਾਉਣੀ ਪੈਂਦੀ ਹੈ ਤੇ ਉਹਨਾਂ ਨੂੰ ਦੇਖਣਾ ਪੈਂਦਾ ਕਿ ਡਿਪੋਰਟੇਸ਼ਨ ਕਿਉਂ ਲੱਗੀ ਸੀਗੀ, ਜਾਂ ਮੇ ਬੀ ਕੋਈ ਇਹੋ ਜਿਹਾ ਨਵਾਂ ਕੁਛ ਹੋਏ ਜਿਹੜਾ ਤੁਹਾਡੇ ਤੇ ਅਪਲਾਈ ਕਰਦਾ ਹੋਏ ਤੇ ਤੁਸੀਂ ਫਿਰ ਵਾਪਸ ਆ ਸਕਦੇ ਆ, ਰਾਈਟ? ਕੋਈ ਸਭ ਤੋਂ ਵੱਡੀ ਜਿਹੜੀ ਡਿਪੋਰਟੇਸ਼ਨ ਦੇ ਆਰਡਰ ਹੁੰਦੇ ਆ ਉਹ ਉਹਨਾਂ ਦੇ ਹੁੰਦੇ, ਜਿਹੜੇ ਨੋਟਿਸ ਉਹਨਾਂ ਨੂੰ ਨਹੀਂ ਮਿਲਿਆ ਤੇ ਉਹ ਆਪਣੀ ਹੀਅਰਿੰਗ ਤੇ ਨਹੀਂ ਆਏ, ਰਾਈਟ? ਸੋ ਉਹਨਾਂ ਦੇ ਉਹਨੂੰ ਕਹਿੰਦੇ ਆ ਡਿਪੋਰਟੇਸ਼ਨ ਇਨ ਐਬਸੈਂਸ਼ਾ ਆਰਡਰ ਹੁੰਦੀ ਹੈ ਕਿ ਤੁਸੀਂ ਪਹੁੰਚੇ ਨਹੀਂ, ਉਹ ਥੋੜ੍ਹੇ ਜਿਹੇ ਈਜ਼ੀ ਹੁੰਦੇ ਓਵਰਟਰਨ ਕਰਨ ਨੂੰ। ਠੀਕ ਹੈ, ਇੱਕ ਹੋਰ ਲੈ ਲੈਂਦੇ ਹਾਂ ਕਿ ਹੈਲੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਸਤਿ ਸ਼੍ਰੀ ਅਕਾਲ ਜੀ, ਕੋਈ ਸਵਾਲ ਤੁਹਾਡੇ ਕੋਲ? ਨਹੀਂ, ਸਵਾਲ ਮੇਰਾ ਸੀ, ਉਸ ਦਿਨ ਅਸੀਂ ਫੋਨ ਕੀਤਾ ਸੀ ਨਾ ਗਿਆਨ ਸਿੰਘ ਵੀਰ ਜੀ ਹੋਰਾਂ ਦਾ, ਸਾਨੂੰ ਨੰਬਰ ਚਾਹੀਦਾ ਸੀ, ਜੇ ਉਹ ਨੰਬਰ ਨਹੀਂ ਦੇ ਸਕਦੇ ਸਾਡਾ ਪਲੀਜ਼ ਨੰਬਰ ਉਹਨਾਂ ਦੇ ਦੇਣਾ, ਉਹ ਰਿਸ਼ਤੇ ਵਗੈਰਾ ਕਰਾਉਂਦਾ ਨਾ ਬੱਚਿਆਂ ਦੇ। ਠੀਕ ਹੈ ਜੀ, ਥੈਂਕ ਯੂ ਸੋ ਮਚ, ਵੀ ਹੈਵ ਟੂ ਗੈਟ ਬੈਕ ਟੂ ਦਿਸ ਟੌਪਿਕ। ਸੋ ਹਾਂਜੀ, ਹੋਰ ਪ੍ਰੀਤ, ਅਸੀਂ ਇਹ ਵੀ ਗੱਲ ਕਰ ਰਹੇ ਸੀ ਕਿ ਅਗਰ ਜਿਸ ਤਰ੍ਹਾਂ ਮੋਸਟਲੀ ਸਾਡੇ ਜਿਹੜੇ ਬੈਠੇ ਨੇ ਲੀਗਲ, ਯੂ ਨੋ, ਸ਼ੁਕਰ ਹੈ ਰੱਬ ਦਾ ਇਸ ਵੇਲੇ ਪੇਪਰਸ ਹੈ ਉਹਨਾਂ ਕੋਲ, ਉਹ ਹੈ, ਬਟ ਉਹਨਾਂ ਤੋਂ ਕੋਈ ਬੰਦੇ ਜਿਹੜੇ ਆਉਣ ਜਾਣ ਵਾਲੇ ਨੇ, ਮਿਲਣ ਵਾਲੇ ਨੇ, ਉਹ ਕੋਈ ਅਨਡਾਕੂਮੈਂਟਡ ਹੈ, ਉਹਦੇ ਬਾਰੇ ਅਗਰ ਉਹ ਪੁੱਛਦੇ ਨੇ? ਸੋ ਸਭ ਤੋਂ ਜਿਹੜੀ ਮੋਸਟ ਕਾਮਨ ਜਿਹੜੀ ਸਿਚੁਏਸ਼ਨ ਹੁੰਦੀ ਹੈ ਕਿ ਲੱਸੇ ਤੁਹਾਡੇ ਕੋਈ ਆਫਿਸ 'ਚ ਤੁਸੀਂ, ਤੁਹਾਡਾ ਕੋਈ ਬਿਜ਼ਨਸ ਆ, ਹੈ ਨਾ, ਅਤੇ ਆਪਣੀ ਕਮਿਊਨਿਟੀ ਵਿੱਚ ਆਪਾਂ ਬਿਜ਼ਨਸਿਸ ਬਹੁਤ ਰੱਖਦੇ ਹਾਂ, ਅਤੇ ਲੱਸੇ ਉਹ ਭਾਵੇਂ ਕੋਈ ਆਈਸ ਵਾਲੇ ਆਉਂਦੇ ਅਤੇ ਤੁਹਾਨੂੰ ਕੁਐਸਚਨ ਪੁੱਛਣ ਲੱਗ ਜਾਂਦੇ, ਮੇ ਬੀ ਕੋਈ ਤੁਹਾਡੇ ਨਾਲ ਪਹਿਲਾਂ ਕੰਮ ਕਰਦਾ ਹੁੰਦਾ ਸੀਗਾ, ਰਾਈਟ, ਜੋ ਵੀ ਹੈਗਾ, ਤੁਹਾਨੂੰ ਉਹਨਾਂ ਨਾਲ ਆਂਸਰ ਕਰਨ ਦੀ ਲੋੜ ਨਹੀਂ, ਰਾਈਟ? ਸੇਮ ਉਹੀ ਸੇਮ ਰੂਲਸ ਆ ਕਿ ਤੁਹਾਨੂੰ ਉਹਨਾਂ ਨਾਲ ਗੱਲ ਕਰਨ ਦੀ ਲੋੜ ਹੈ ਨਹੀਂ ਗੀ, ਅਨਲੈਸ ਤੁਹਾਨੂੰ ਉਹ ਕੋਈ ਕੋਈ ਵਾਰੰਟ ਹੋਏ ਜਾਂ ਕੋਈ ਇਹੋ ਜਿਹੀ ਗੱਲ ਹੋਏ। ਐਜ਼ ਅ ਮੈਟਰ ਆਫ ਫੈਕਟ ਉਹਨਾਂ ਨੂੰ ਰੀਅਲੀ ਕੋਈ ਰੀਜ਼ਨ ਵੀ ਹੈ ਨਹੀਂ ਗਾ ਤੁਹਾਡੇ ਬਿਜ਼ਨਸ ਵਿੱਚ ਆਉਣ ਦਾ, ਰਾਈਟ? ਸੋ ਇਹਨੂੰ ਬਾਹਰੋਂ ਹੀ ਕਹਿ ਸਕਦੇ ਹਾਂ ਕਿ ਮੈਨੂੰ ਲੈਟਸ ਸੇ ਓਕੇ, ਮੈਂ ਤਾਂ ਫਲਾਣੇ ਬੰਦੇ ਨਾਲ ਗੱਲ ਉਹਨੂੰ ਲੱਭ ਰਿਹਾ, ਤੁਹਾਨੂੰ ਕੁਛ ਨਹੀਂ ਕਹਿਣ ਦੀ ਲੋੜ, ਨਾ ਝੂਠ ਕਹਿਣ ਦੀ ਲੋੜ ਕਿ ਮੈਨੂੰ ਨਹੀਂ ਪਤਾ, ਬਸ ਇਹ ਕਹਿ ਸਕਦੇ ਹਾਂ ਆਈ ਡੋਂਟ ਨੋ, ਰਾਈਟ? ਹੋਰ ਕੁਛ ਕਹਿਣ ਦੀ ਲੋੜ ਨਹੀਂ ਗੀ, ਅਤੇ ਉਹਨਾਂ ਕੋਲ ਆਪਣਾ ਬਿਜ਼ਨਸ ਕਾਰਡ ਛੱਡ ਦਿਓ, ਦੈਟਸ ਇਟ। ਅਤੇ ਜੇ ਤੁਸੀਂ ਕਿਸੇ ਨੂੰ ਜਾਣਦੇ ਆ, ਰਾਈਟ, ਜਿਹੜਾ ਜਿਹਨੂੰ ਹੁਣ ਤੁਸੀਂ ਗਾਂਹ ਫੋਰਵਰਡ ਦੱਸ ਰਹੇ, ਪਰ ਅਗੇਨ ਝੂਠ ਨਹੀਂ ਬੋਲਣਾ, ਪਰ ਤੁਸੀਂ ਬਸ ਸਿੱਧਾ ਇਹ ਕਹਿ ਸਕਦੇ ਕਿ ਆਈ ਹੈਵ ਨੋ ਇਨਫੋਰਮੇਸ਼ਨ, ਲੀਵ ਯੋਰ ਕਾਰਡ, ਦੈਟਸ ਇਟ। ਸੋ ਇਹ ਸਾਰਿਆਂ ਨੂੰ ਮੈਂ ਕਹਿੰਦੀ ਹੁੰਦੀ, ਕਿਉਂਕਿ ਯੂ ਆਰ ਨਾਟ ਆਬਲੀਗੇਟਿਡ ਕਿ ਤੁਸੀਂ ਸਾਰੀ ਉਹਦੀ ਇਨਫੋਰਮੇਸ਼ਨ ਦੇ ਦਿਓ, ਯਾ ਯੂ ਆਰ ਨਾਟ, ਜਿਹੜੇ ਲਾਈਕ ਲੈਟਸ ਸੇ ਕੋਈ ਗੁਆਂਢੀ ਆ ਤੇ ਤੁਹਾਨੂੰ ਪੁੱਛਦੇ ਬਈ ਆਈਸ ਵਾਲੇ ਆ ਜਾਂਦੇ ਆ ਤੇ ਕਹਿਣਗੇ ਕਿ ਆਹ ਸੋ ਐਂਡ ਸੋ ਬੰਦਾ ਇੱਥੇ ਰਹਿ ਰਿਹਾ, ਤੁਹਾਨੂੰ ਕੋਈ ਉਹਨਾਂ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਗੀ, ਤੁਸੀਂ ਬਸ
ਐਂ ਕਰਕੇ ਚਲੇ ਜਾਓ, ਰਾਈਟ? ਸੋ ਕਿਸੇ ਨੂੰ ਵੀ ਕੁਛ ਵੀ ਕੁਐਸਚਨ ਪੁੱਛ ਸਕਦੇ, ਸਪੈਸ਼ਲੀ ਲਾਈਕ ਜੁਆਇੰਟ ਫੈਮਿਲੀ ਜਿਹੜੇ ਸਾਰੇ ਮੇ ਬੀ ਕੋਈ ਇਕੱਠੇ ਰਹਿ ਰਹੇ ਆ, ਅਤੇ ਉਹਨਾਂ ਨੂੰ ਨਹੀਂ ਪਤਾ ਕਿ ਬੰਦਾ ਆਹ ਘਰ 'ਚ ਰਹਿ ਰਿਹਾ ਆਹ ਘਰ 'ਚ ਰਹਿ ਰਿਹਾ, ਅਤੇ ਉਹ ਕਿਸੇ ਨੂੰ ਪੁੱਛਦੇ ਆ, ਅਤੇ ਤੁਹਾਨੂੰ ਕੋਈ ਵੀ ਬੰਦਾ ਪੁੱਛਦਾ, ਤੁਹਾਨੂੰ ਕੁਛ ਆਂਸਰ ਕਰਨ ਦੀ ਲੋੜ ਨਹੀਂ ਗੀ। ਸੋ ਕਹਿਣ ਦਾ ਭਾਵ ਹੈ ਕਿ ਅਗਰ ਤੁਹਾਡੇ ਕੋਲ ਪੇਪਰਸ ਹੈ ਪਰ ਜਿਨ੍ਹਾਂ ਕੋਲ ਪੇਪਰਸ ਨਹੀਂ ਹੈ ਉਹਨਾਂ ਬਾਰੇ ਤੁਹਾਨੂੰ ਕੋਈ ਪੁੱਛਦਾ, ਤੁਹਾਡੀ ਓਬਲੀਗੇਸ਼ਨ ਨਹੀਂ ਹੈ ਕਿ ਤੁਸੀਂ ਜਵਾਬ ਦਿਓ, ਤੁਸੀਂ ਫਿਰ ਵੀ ਸਾਇਲੈਂਟ ਹੀ ਰਹਿਣਾ। ਯਾ, ਸਾਇਲੈਂਟ, ਯੂ ਨੋ, ਯੂ ਹੈਵ ਦ ਰਾਈਟ ਟੂ ਬੀ ਸਾਇਲੈਂਟ। ਸੋ ਬਹੁਤ ਵਧੀਆ, ਬਹੁਤ ਸਾਰੇ ਸਵਾਲ ਅੱਜ, ਮੇਰੇ ਖਿਆਲ ਬੜੀ ਕਨਫਿਊਜ਼ਨ ਸੀਗੀ, ਬੜਾ ਪੈਨਿਕ ਕ੍ਰੀਏਟ ਹੋਇਆ ਹੋਇਆ ਸੀ ਕਮਿਊਨਿਟੀ 'ਚ, ਔਰ ਯੂ ਨੋ ਹੈਵੀ ਹੈ ਗੱਲ ਕਿ ਜਿਸ ਤਰ੍ਹਾਂ ਮੀਡੀਆ 'ਚ ਸਹੀ ਕਹਿ ਰਹੀ ਹੈ ਪ੍ਰੀਤ ਕਿ ਕਿੰਨੀ ਦੇਰ ਤੋਂ ਚੱਲ ਰਹੀ ਹੈ, ਪਰ ਮੀਡੀਆ ਨੇ ਇਸ ਵੇਲੇ ਡਿਫਰੈਂਟ ਰੀਜ਼ਨਸ ਕਰਕੇ ਯੂ ਨੋ ਇਸ ਵੇਲੇ ਜ਼ਿਆਦਾ ਲਾਈਮਲਾਈਟ 'ਚ ਆਈ ਹੋਈ ਹੈ ਗੱਲ, ਰਾਈਟ? ਸੋ ਬਹੁਤ ਥੈਂਕ ਯੂ ਸੋ ਮਚ ਪ੍ਰੀਤ, ਨੋ ਪ੍ਰੋਬਲਮ, ਫੋਰ ਗਿਵਿੰਗ ਆਲ ਦਿਸ ਐਜੂਕੇਸ਼ਨ ਐਂਡ ਇਨਫੋਰਮੇਸ਼ਨ, ਐਂਡ ਵੀ ਹੋਪ ਕਿ ਅਸੀਂ ਫਿਰ ਕਿਸੇ ਹੋਰ ਵੇਲੇ ਇਕੱਠੇ ਬੈਠ ਕੇ ਯੂ ਨੋ ਇਹਨਾਂ ਨੂੰ ਕਿਸੇ ਹੋਰ ਜਗ੍ਹਾ 'ਤੇ ਵੀ ਇਨਫੋਰਮ ਕਰ ਸਕਦੇ ਹਾਂ। ਥੈਂਕ ਯੂ, ਥੈਂਕ ਯੂ ਫੋਰ ਨਾਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।